ਇਹੋ ਬਹਾਦਰ ਨਹੀਂ ਜੰਮਿਆ ਜਿਹੜਾ ਪਾਲੀ ਦੇ ਖਸਬ ਨੂੰ ਲਲਕਾਰੇ ਮੁਸੀਬਤ ਦਾ ਮਾਰਿਆ ਖੁਦਕਸ਼ੀ ਕਰਨ ਕਿੱਥੋਂ ਆ ਗਿਆ ਹੈ ਕੁਰਬਾਨ ਜਾਵਾਂ ਜੀਵਾ ਨਾ ਹੈ ਮੇਰਾ ਜੀਵਾ ਜੀਵੇ ਤੇ ਰੱਤ ਦੁਸ਼ਮਣਾਂ ਦੀ ਪੀਵੇ ਉਹ ਕਿਸੇ ਸ਼ੇਰ ਦੀ ਮਾਂ ਦੀ ਦੁੱਧ ਦੀ ਪੱਲੀ ਲੱਗਣੀ ਚਿੱਟੀ ਗੋਰੀ ਮੱਖਣ ਵਰਗੀ ਪਰ ਜੇ ਤੂੰ ਮੈਨੂੰ ਆਪਣਾ ਪਿਆਰ ਮੰਨ ਲਵੇ ਤਾਂ ਮੈਂ ਤੇਰੇ ਗੁੱਸੇ ਤੇ ਗਰੂਰ ਨੂੰ ਆਪਣਾ ਦਾਤ ਸਮਝ ਕੇ ਤਿੰਨ ਵਾਰੀ ਕਵਾਂਗਾ ਬਈ ਮੈਨੂੰ ਕਬੂਲ ਏ ਕਬੂਲ ਏ ਕਬੂਲ ਏ ਨਾਲ ਦੀ ਫਜ਼ੂਲ ਏ ਫਜ਼ੂਲ ਏ ਫਜ਼ੂਲ ਏ ਪਰ ਮੈਨੂੰ ਕਬੂਲ ਏ ਓਏ ਪਹਿਲੇ ਮੇਰਾ ਕਿੱਸਾ ਤੇ ਮੁਕਣ ਦਿਓ ਕੋਈ ਕਮਲਾ ਆਉਂਦਾ ਤੇ ਮਾਫ ਕਰਕੇ ਲੰਘ ਜਾਂਦੀ ਪਰ ਮੈਨੂੰ ਕਿਸੇ ਭੈੜੇ ਖਾਨਦਾਨ ਤੇ ਲੱਗੇ ਹੋ ਮੇਰੀ ਕਮਜ਼ੋਰੀ ਤੇ ਪਸੰਦ ਅੱਠਵੀਂ ਗੋੜੀ ਇਹੋ ਹੀ ਸੌਗਾਤ ਮੇਰੇ ਹਵਾਲੇ ਕਰ ਦੇ ਤੇਰੀ ਮਜ਼ੋਰ ਜਵਾਨੀ ਦੀ ਸੌ ਸਵਾਰੀ ਦਾ ਹੱਕ ਅਦਾ ਕਰ ਦਿਆਂਗਾ ਆਪਣੇ ਸਵਾਲੀ ਨੂੰ ਸੌਗਾਤ ਦੀ ਖੈਰਤ ਜ਼ਰੂਰ ਪਾਏਗੀ ਤੇਰਾ ਚਿਹਰਾ ਗੁੱਸੇ ਨਾਲ ਬੜਾ ਲਾਲ ਹੈ ਸਾਨੂੰ ਸਾਰਿਆਂ ਨੂੰ ਆਸਾਨ ਵਾਲਾ ਸਾਡਾ ਇਹ ਭਰਾ ਅੱਜ ਕਿਹੜੀਆਂ ਸੋਚਾਂ ਚ ਘੁੰਮੇ ਚੌਧਰੀ ਸਾਹਿਬ ਸੋਚਾਂ ਹੀ ਕਿਉਂ ਨਾ ਪੈਣ ਅੱਜ ਐਡਾ ਵੱਡਾ ਥੱਪੜ ਵੱਜਾ ਜਿਵੇਂ ਮੇਰਾ ਜੀਵਾ ਕਿਹੜਾ ਬਦਬਖਤ ਸੀ ਜਿਹਨੇ ਸਾਡੇ ਸ਼ੇਰ ਪੁੱਤਰ ਤੇ ਹੱਥ ਚੁੱਕ ਕੇ ਆਪਣੀ ਮੌਤ ਨੂੰ ਆਵਾਜ਼ ਮਾਰੀ ਹੈ ਚੌਧਰੀ ਸਾਹਿਬ ਉਹ ਬੰਦਾ ਨਹੀਂ ਬੰਦੀ ਹੈ ਜਿਹਨੇ ਚੌਧਰੀ ਛੋਟੇ ਦੇ ਮੂੰਹ ਤੇ ਚਪੇੜ ਮਾਰ ਕੇ ਪੰਜਾਂ ਦਰਿਆਵਾਂ ਦਾ ਨਸ਼ਾ ਬਣਾ ਦਿੱਤਾ ਹੈ ਉਹ ਸਿਰਫ ਇਹਨਾਂ ਦੱਸ ਹੋਏ ਉਹ ਕੁੜੀ ਹੁਣ ਤੱਕ ਇਸ ਜ਼ਮੀਨ ਤੇ ਜ਼ਿੰਦਾ ਹੈ ਜਾਂ ਉਹਨੂੰ ਤੁਸੀਂ ਆਪਣੀ ਵਹਿਸ਼ਤ ਦਾ ਨਿਸ਼ਾਨਾ ਬਣਾ ਕੇ ਅਗਲੇ ਡਾਂਟ ਹੋ ਰਹੇ ਹੋ ਨਹੀਂ ਅੱਬਾ ਨਹੀਂ ਉਹਨੂੰ ਮਾਰਨਾ ਨਹੀਂ ਉਹਨੂੰ ਜ਼ਿੰਦਾ ਰੱਖਣਾ ਹੈ
वो हुन मेरी जिद बन गई है। उन्हें मेरे सबूत ते चपेड़ मार के मैनु खसम बनाने दा इशारा किया है। जिनी जल्दी हो सके उदे नाल मेरे चार कलमे पढ़ा दे, फिर ही मेरे सीने च लगी हुई आग ठंडी होवेगी। और फिक्र ना कर पुत्र, मैं पता कर लेना वो अक्खड़ कुड़ी कौन है। Yeah.
ਕਰ ਰੱਖੇ ਇੱਥੇ ਮੈਨੂੰ ਕੀ ਪਤਾ ਸੀ ਜਿਸ ਫੁੱਲ ਦੀ ਖੁਸ਼ਬੂ ਨੇ ਮੇਰੇ ਪੁੱਤ ਨੂੰ ਪਾਲ ਕੀਤਾ ਹੋਇਆ ਹੈ ਉਹਦਾ ਮਾਲਿਕ ਕੋਈ ਗੈਰ ਨਹੀਂ ਮੇਰਾ ਆਪਣਾ ਸੱਕਾ ਭਰਾ ਹੈ ਓਏ ਮੇਰੇ ਵੱਲ ਕੰਡ ਕਿਉਂ ਕਰ ਲਈ ਚਾਨਣਾ ਬਸ ਬਸ ਓਏ ਚਾਨਣ ਤੇ ਉਦੋਂ ਹੀ ਮੁੱਕ ਗਿਆ ਸੀ ਜਦੋਂ ਤੂੰ ਪਿਓ ਦਾ ਕਫਨ ਮੈਲਾ ਹੋਣ ਤੋਂ ਪਹਿਲਾਂ ਹੀ ਜ਼ਮੀਨ ਤੇ ਰਿਸ਼ਤਿਆਂ ਦੀ ਵਰਜ ਪਾ ਕੇ ਭਰਾ ਵੱਲ ਕੰਡ ਕੀਤੀ ਸੀ ਓਏ ਜੇ ਵਰਿਆਂ ਬਾਅਦ ਵੀਰ ਨੇ ਸਾਨੂੰ ਆਪਸ ਵਿੱਚ ਮਿਲਾ ਹੀ ਦਿੱਤਾ ਤੇ ਫੇਰ ਦਿਲ ਦੀ ਮੈਲ ਧੋ ਕੇ ਤੇ ਅਗਾਂਹ ਵੱਧ ਮੈਨੂੰ ਸੀਨਾ ਲਾ ਲੈ ਮੈਂ ਤੇਰੀ ਧੀ ਨੂੰ ਆਪਣੀ ਧੀ ਬਣਾ ਕੇ ਤੇ ਟੁੱਟੇ ਰਿਸ਼ਤੇ ਜੋੜਨ ਆਇਆ ਹਾਂ ਰਿਸ਼ਤੇ ਸ਼ੀਸ਼ੇ ਵਾਂਗੂ ਨਾਜ਼ੁਕ ਹੁੰਦੇ ਨੇ ਜਿਹੜਾ ਸ਼ੀਸ਼ਾ ਇੱਕ ਵਾਰੀ ਟੁੱਟ ਜਾਏ ਉਹ ਫਿਰ ਜੁੜ ਨਹੀਂ ਸਕਦਾ ਇਹ ਖੂਨ ਦਾ ਰਿਸ਼ਤਾ ਪੁੱਤਰਾ ਜਰਾਨੇ ਦਾ ਨਹੀਂ ਜਿਹੜਾ ਸ਼ੀਸ਼ੇ ਵਾਂਗੂ ਟੁੱਟ ਕੇ ਫਿਰ ਜੁੜ ਨਹੀਂ ਸਕਦਾ ਉਹ ਯਾਰ ਵੀ ਪੱਗ ਨਹੀਂ ਸਿਰ ਵਟਾਉਂਦੇ ਨੇ ਤੂੰ ਕਿਹੋ ਜਿਹਾ ਭਰਾ ਏ ਜਿਹੜਾ ਭਰਾ ਨਾਲ ਪਿਓ ਦੀ ਫੂੜੀ ਤੇ ਬਹਿ ਕੇ ਦੁੱਖ ਵੰਡਾਉਣ ਦੀ ਬਜਾਏ ਇੱਕ ਬੀਵੀ ਦੀ ਗੋਦ ਚ ਬਹਿ ਕੇ ਉਹਨੂੰ ਚੁਦਰਾਨੀ ਬਣਨ ਦੀ ਖੁਸ਼ਖਬਰੀ ਸੁਣਾਉਣ ਲੱਗ ਪਿਆ ਸੀ ਚਾਨਣ ਨਫ਼ਰਤ ਦਾ ਬੀਜ ਬੀਜੇਗਾ ਤੇ ਕੰਡਿਆਂ ਦੀ ਫਸਲ ਕੱਟਣੀ ਪਵੇਗੀ ਇਹਨਾਂ ਨੂੰ ਕਹੋ ਕਿ ਮੈਨੂੰ ਤਾਨੇ ਮਾਰ ਮਾਰ ਕੇ ਮੇਰੀ ਪੱਗ ਨੂੰ ਲੀਰੋ ਲੀਰ ਨਾ ਕਰਨ ਤੇ ਦੱਸ ਇਹਨਾਂ ਨੂੰ ਤੇਰੀ ਧੀ ਮੇਰੇ ਪੁੱਤਰ ਜੀਵਨ ਦੀ ਬਚਪਨ ਦੀ ਮੰਗ ਬਚਪਨ ਓਏ ਬਚਪਨ ਮਿੱਟੀ ਦਾ ਇਹੋ ਜਿਹਾ ਖਡਾਉਣਾ ਵੇ ਜਿਹਨੂੰ ਜਵਾਨੀ ਦਾ ਪਹਿਲਾ ਠੁੱਡਾ ਵਜੇ ਤੇ ਟੁੱਟ ਜਾਂਦਾ ਹੈ ਪਾਲੀ ਵੀ ਹੁਣ ਬਾਲ ਨਹੀਂ ਰਹੀ ਨਾਲੇ ਬਾਲਾਂ ਦੀਆਂ ਖੁਸ਼ੀਆਂ ਤੇ ਖੇਡਾਂ ਰਚਾਉਣ ਵਾਲਾ ਸਾਡਾ ਪਿਓ ਨਹੀਂ ਰਿਹਾ ਤੂੰ ਭਰਾ ਨਹੀਂ ਰਿਹਾ ਇਹ ਰਿਸ਼ਤੇ ਕਿਵੇਂ ਕਾਇਮ ਰਹਿ ਸਕਦੇ ਨੇ ਪਾਲੀ ਹੁਣ ਸਾਡੇ ਕੋਲ ਭੈਣ ਆਜਰਾ ਦੀ ਅਮਾਨਤ ਹੈ ਜਿਹੜੀ ਬੜੀ ਛੇਤੀ ਆਪਣੇ ਪੁੱਤਰ ਦੀ ਜੰਝ ਲੈ ਕੇ ਇਸ ਹਵੇਲੀ ਚ ਆ ਰਹੀ ਹੈ ਇਸ ਹਵੇਲੀ ਚ ਇਹ ਤੇਰਾ ਫੈਸਲਾ ਹੈ ਤਕਦੀਰ ਦਾ ਨਹੀਂ ਜਿਹੜਾ ਬਦਲ ਨਾ ਸਕੇ ਇਸ ਹਵੇਲੀ ਜੰਝ ਸਿਰਫ ਮੇਰੇ ਪੁੱਤਰ ਦੀ ਆਵੇਗੀ ਮੈਂ ਤੈਨੂੰ ਭਰਾ ਬਣ ਕੇ ਕਹਿ ਚੱਲਿਆ ਆਪਣੀ ਧੀ ਨੂੰ ਤੋੜਨ ਦਾ ਪੂਰਾ ਬੰਦੋਬਸਤ ਕਰ ਲੈ ਨਹੀਂ ਤੇ ਮੈਂ ਉਹਨੂੰ ਤਿੰਨਾਂ ਕੱਪੜਿਆਂ ਚ ਲੈ ਜਾਵਾਂਗਾ ਕਿੱਥੇ ਪੁੱਤਰ ਦੀ ਪਸੰਦ ਦੀ ਖਾਹਿਸ਼ ਪਿਓ ਦੀ ਪਸੰਦ ਨਾਲ ਜ਼ਿਆਦਾ ਉੱਚੀ ਨਿਕਲੀ ਹੈ ਇਹ ਕੌਣ ਸੀ ਅੱਬਾ ਪੁਰਾਣੀਆਂ ਕਬਰਾਂ ਖੋਲਣ ਆਇਆ ਸੀ ਪੁੱਤਰ ਤੇ ਜ਼ਖਮਾਂ ਦਾ ਨਵਾਂ ਜਨਾਜ਼ਾ ਦੇ ਕੇ ਟੁਰ ਗਿਆ ਮੈਨੂੰ ਤੇ ਇੰਝ ਲੱਗਦਾ ਹੈ ਜਿਵੇਂ ਉਸ ਕੁੜੀ ਨੇ ਤੈਨੂੰ ਵੀ ਮੇਰਾ ਮਤਲਬ ਹੈ ਕੀ ਖਬਰ ਲਿਆ ਅੱਬਾ ਜਿੰਨੇ ਤੇਰੇ ਤੱਕ ਚੁੱਕਿਆ ਸੀ ਜੀਵੇ ਉਹ ਤੇਰੇ ਸੱਕੇ ਚਾਚੇ ਦੀ ਧੀ ਬਾਲੀ ਜਿਹੜੀ ਨਿੱਕੇ ਹੁੰਦਿਆਂ ਤੋਂ ਤੇਰੇ ਨਾਲ ਮੰਗੀ ਗਈ ਸੀ ਪਰ ਹੁਣ ਰੁਕੀ ਗਿਆ ਅੱਬਾ ਪਰ ਹੁਣ ਤੇਰੇ ਚਾਚੇ ਨੇ ਉਹਨੂੰ ਤੇਰੇ ਨਾਵੇਂ ਲਾਉਣ ਤੋਂ ਇਨਕਾਰ ਕਰ ਦਿੱਤਾ ਹੈ ਜੀਵਾ ਜੀਵੇ ਰਤ ਦੁਸ਼ਮਣਾ ਦੀ ਪੀਵੇ ਸਿਰ ਲੈਂਦਾ ਤੇ ਲੈ ਜਾਏ ਪਰ ਜੀਵਾ ਬਾਲੀ ਨੂੰ ਜ਼ਰੂਰ ਹੀ ਆਵੇਗਾ ਓਏ ਚਾਨਣ ਜੇ ਬਾਲੀ ਨੂੰ ਜੀਵੇ ਦੀ ਡੋਲੀ ਨਹੀਂ ਪਾਏਗਾ ਤੇ ਮਸਤੂ ਆਪਣੀ ਹੋਣ ਵਾਲੀ ਭਾਬੀ ਨੂੰ ਚੁੱਕ ਲਿਆਏਗਾ ਮਸਤੂ ਠੀਕ ਕਹਿੰਦਾ ਬਾਲੀ ਨੂੰ ਇਸ ਘਰ ਦੀ ਨੂੰਹ ਬਣਾਉਣ ਲਈ ਜੇ ਉਹਦੇ ਪੁੱਤਰਾਂ ਦੇ ਲਹੂ ਦੀ ਮਿਹਨਤ ਵੀ ਹੱਥਾਂ ਤੇ ਲਾਣੀ ਪਈ ਤੇ ਮਨਸਾ ਜ਼ਰੂਰ ਲਾਏਗਾ ਯਾਦ ਰੱਖਣਾ ਪੁੱਤਰੋ ਬਾਲੀ ਨੂੰ ਵਿਆਹ ਲਈ ਡੀਐਸਪੀ ਜੰਝ ਲੈ ਕੇ ਆ ਰਿਹਾ ਜੀਵਾ ਜੀਵੇ ਤੇਰਾ ਦੁਸ਼ਮਣਾਂ ਦੀ ਪੀਵੇ ਫਿਰ ਡੀਐਸਪੀ ਦਾ ਸੇਵਿਆਂ ਵਾਲਾ ਸਿਰ ਲੱਥ ਜਾਏਗਾ ਬਾਲੀ ਨਾਲ ਸ਼ਾਦੀ ਤੋਂ ਇਨਕਾਰ
तेरी मां ने मौत बन जाएगा। अरे जेब ताड़े पुत्र भी मौत का सबब बन जाएगी माँ जी। मंसूर, जेब मां दी दित्ती हुई जबान तू कुर्बान होने की बजाय हराम मौत मरण का फैसला कर ही लिया है तो फिर ऐसा नहीं मरेगा, तेरी ये मां मरेगी। ऐ की करने लगे हो माँ जी? पिस्तौल में नहीं दे दे मंसूर, तू नहीं दे दे, तू अपनी मर्जी कर, तू मैंने अपनी मर्जी करन दे। मैं बेजुबान हो के जिंदा नहीं रहना चाहती, मैंने इज्जत दी मौत मरन दे, इज्जत दी मौत मरन दे। मैं तानू नहीं मरन देंगा माँ जी, साड़ी जबान का कीता होया कॉल मैं जरूर निभावांगा, जरूर निभावांगा। माँ जी मैंने दस्ती सी मंसूर, तू किड़ा कॉल निभाया है, वैसे तो तेन कुछ कह ही नहीं सकते। मैं बेवफा कह लै या धोखेबाज कह लै शानो, मैं मजबूर हाँ, जे मां नूं इनकार करदा ते हमेशा लई दोस्त की बन जांदा। मुबारक होवे मंसूर, तेनू जन्नत ते मिल गई है, तेरा घर भी बस जाएगा। नहीं शानो, मैनू तेरी सौं, मैं तेरे बगैर जिंदा नहीं रह सकता, उस घर ते मेरा बुत ही रहेगा। औरतां दे विचारियां मर्दां दी जुबान ते एतबार करके उन्हां दी छोटियां तसल्लियां नूं जिंदगी समझ के पै जांदियां ने। शाना खुश वसे, साड़ा की है तेरे घर ते चुल्ले ना सही, असीं अपने घर दे चुल्ले बलदे रहांगे। रांझे दे गासी पकाया रोटी खान गे घेड़ वे लग गा। ओ छेती छेती कर ले चाचा, जंज बुए ते पोचन वाली हूँ। तुसी फिक्र ही ना करो छोटे चौधरी साहब, मैं जंज दे आन तो पहला पहला सारा खाना तैयार कर देंगा। ओ चाचा पिंड दी इज्जत दा सवाल है, खाना कमाल पकना चाहिए। ना चानन ते काम नेरियां वाले, ना चानन ना, जिवें मैं प्यो बन के पुत्तर दी जाइयां भंगड़े पांदा आया वा, इवें तू प्यो बन के ती टोरन लई जवाई दी जाई दा इस्तकबाल कर। चरागू चीख ना चाचा, असी परजाई ब्यान आया बैर नहीं। बस बंद करो बैरिया, तू मेरी गर्त नू गाल कड़िए ते मैं तेरी जान कर लगा। जीवा जीवे पर रात आज दुश्मना दी नहीं अपने साले दी पीवे। पुत्र दी मौत का मातम ते जनाजे दी तैयारी फेर कर ले चाचा,
इस वेले तीन डोली च पा के जवाई नाल टोलन का बंदोबस्त कर। मेरा घर क्यामत बना के तू किवें जिंदा रह सकना जीविया। ਸਵਾਗਤਾ ਜੋੜਾ ਤੇ ਹਾਰ ਸਿੰਗਾਰ ਬਾਲੀਏ ਤੇਰੇ ਤਾਏ ਦੇ ਪੁੱਤਰਾਂ ਨੇ ਵੈਰੀ ਬਣ ਕੇ ਚਾਚੇ ਚਾਨਣ ਤੇ ਲਾਲੇ ਕਾਦਰ ਨੂੰ ਕਤਲ ਕਰ ਦਿੱਤਾ ਈ। ਓਏ ਖਬਰ ਕੀ ਸੁਣਾਈ ਊ ਕਲੇਜਾ ਹੀ ਚੀਰ ਦਿੱਤੀ। ਮੈਂ ਵੈਰ ਵਿਆਹਣ ਵਾਲੇ ਵੈਰੀਆਂ ਦੀਆਂ ਲਾਸ਼ਾਂ ਨੂੰ ਚਾਂਜੀਆਂ ਦੇ ਸਿਰਾਂ ਦਾ ਭਾਰ ਬਣਾ ਦਿਆਂਗਾ। ਇੱਥੇ ਹੀ ਰੁਕ ਜਾ ਵੈਰੀਓ, ਤੁਹਾਡੀ ਮੌਤ ਤੁਹਾਡੀ ਕੰਡ ਪਿੱਛੇ ਆਣ ਕਲਾਤੀ ਜੇ। ਓਏ ਮੇਰੇ ਪਿਓ ਤੇ ਭਰਾ ਦੀ ਯਾਤੀ ਨਾਲ ਮੌਤ ਦੀ ਖੇਡ ਖੇਡਣ ਵਾਲਿਓ, ਮੈਂ ਅੱਜ ਤੁਹਾਨੂੰ ਜ਼ਿੰਦਾ ਨਹੀਂ ਛੱਡਾਂਗਾ। Hello, Inspector Lara speaking. तू मेरे दो पुत्र मारे ने, ते मैं तेरी कोख चों दो पुत्र लांगा, ते जे जीवे ने मेरी गल ना मनी ते मैं इनू गोली मार देंगा। मैं तुहाडे अगे हाथ जोड़नी आ, जिंदगी मौत दे फैसले वैर दे हत्थां ही दे के रब दे गुनाहगार ना बनो। है खूनी हरफां नाल लिखे गए दुश्मनी दे खाते बंद कर दियो, ते कर कर कब्रिस्तान बन जाएगा। ताड़ी ते कायना तू जड़ गई है पुपी, तू केड़ियां कबरा बचाल आ गई है। नफरत दिया फूका मार के वैर दी अग नू होर हवाला दे जाने। मैं अपने कानून कलों आदल इंसाफ लैन दी पूरी पूरी कोशिश करांगा। बेगुनाहां दी लाशां ते तरंगी पंगड़े पावे ते कानून टुट जांदा है, इंसाफ मुक जांदा है। लिपटी अज तो बाद वेले दी तारीख फेर ते खाते दा जेड़ा सफा खुलेगी ते कोई गल जी हैगी। बाली दा खड़ाक फेर बाली दा खड़ाक। की गल है शानू, तू बड़ी कबाई हुई है, खैर है? माँ लाले ने पुलिस फड़ के ले गई है। माँ बुलंदेरे पुत्र नूरे ने मेरी इज्जत वाल हाथ बताया कि लाले ने उन्हें कत्ल कर दिता। जे माजू उस बेगैरत ने जिंदा छड़ देंदा ते मैं उन्हें अपना दूध नहीं सी बख्शना। पर माँ लाला घर वापस कदों आवेगा? उन्हें गैरत दी जंग लड़ी है शानो, किसे दा कर नहीं लुटिया। रब ने खैर की थी ते पहली पेशी ते बरी हो जाएगा। मुबारक हो ओ मेरे लकीरा
ਪਾਣੀ ਦੇ ਸ਼ੇਰ ਆਏ ਬਿਸਮਿਲਲਾ ਪਰਾਂ ਕਰੇ ਇਹਨੂੰ ਬਲਕੀ ਤੇ ਤੇਲ ਨਾ ਪਾ ਤੂੰ ਇਹ ਦੱਸ ਬਾਲੀ ਨੂੰ ਅਦਾਲਤ ਨੇ ਮੌਤ ਦੀ ਸਜ਼ਾ ਨਹੀਂ ਸੁਣਾ ਦਿੱਤੀ ਨਹੀਂ ਓਏ ਮੈਂ ਉਹ ਦੇਖੂ ਬਹੁਤ ਪੋਤਰੇ ਲੈਣੇ ਨੇ ਉਹ ਖੁਸ਼ ਕੀਤੇ ਅੱਬਾ ਓਏ ਜੀਵਾ ਜੀਵੇ ਤੇ ਰਾਤ ਦੁਸ਼ਮਣਾਂ ਦੀ ਪੀਵੇ ਬਾਲੀ ਮੇਰੀ ਮੰਗ ਹੈ ਅੱਬਾ ਜੇ ਉਹਨੂੰ ਮੌਤ ਦੇ ਮੂੰਹ ਵਿੱਚ ਵੀ ਵਿਆਹਣਾ ਪਿਆ ਤੇ ਵਿਆਹ ਕੇ ਲਿਆਵਾਂਗਾ ਤੇ ਜੇ ਸਾਡੇ ਫੈਸਲੇ ਦੇ ਖਿਲਾਫ ਕਾਨੂੰਨ ਨੇ ਇਨਸਾਫ ਦੀ ਕੰਧ ਖੜੀ ਕਰ ਦਿੱਤੀ ਤੇ ਮੈਂ ਉਹਨੂੰ ਵੀ ਤਾਂ ਦਿਆਂਗਾ ਪਹਿਲਵਾਨ ਤੂੰ ਬੜਾ ਬਹਾਦਰ ਬਣਿਆ ਫਿਰਨਾ ਇਸ ਔਰਤ ਨੂੰ ਵੇਖ ਜਿਹੜੀ ਦੋ ਕਤਲਾਂ ਦੇ ਚਰਚੇ ਤੋਂ ਬਾਅਦ ਅਖਬਾਰ ਦੇ ਪਹਿਲੇ ਸਫ਼ੇ ਤੇ ਛਪੀ ਏ ਜ਼ਨਾਨੀਆਂ ਤੇ ਬੜੀਆਂ ਵੇਖੀਆਂ ਨੇ ਪਰ ਤੇਰੇ ਦੀ ਸੋਹਣੀ ਕੋਈ ਨਹੀਂ ਵੇਖੀ ਤੇ ਸੋਹਣਿਆਂ ਫੁੱਲਾਂ ਨਾਲ ਕੰਡੇ ਵੀ ਬੜੇ ਆਉਂਦੇ ਨੇ ਕੰਡਿਆਂ ਦੇ ਜ਼ਖਮ ਖਾ ਕੇ ਫੁੱਲਾਂ ਦੀ ਖੁਸ਼ਬੂ ਲੈਣ ਦਾ ਮਜ਼ਾ ਆਉਂਦਾ ਫੁੱਲ ਦੀ ਖੁਸ਼ਬੂ ਦਾ ਮਜ਼ਾ ਲੈਂਦਾ ਲੈਂਦਾ ਕਿਧਰੇ ਮੌਤ ਦਾ ਮਜ਼ਾ ਨਹੀਂ ਚੱਕ ਨਹੀਂ ਜਿੰਨੀ ਸੋਹਣੀ ਤੇ ਜੀਦਾਰ ਹੈ ਓਨੀ ਮੂੰਹ ਫੱਟ ਵੀ ਲੱਗੀ ਹੈ ਮੈਂ ਹੱਥ ਛੁੱਟ ਵੀ ਬੜੀਆਂ ਮੈਂ ਤੇਰੇ ਹੱਥ ਜ਼ਰੂਰ ਵੇਖਾਂਗਾ ਪਰ ਮਹਿੰਦੀ ਵਾਲੇ ਇਹ ਹੱਥ ਨਹੀਂ ਉਹ ਵੀ ਸੁਹਾਗ ਰਾਤ ਨੂੰ ਬਕਵਾਸ ਬੰਦ ਕਰ ਸੱਚੇ ਜਵਾਂ ਤੇਰੀ ਦੀਦਾ ਦਲੇਰੀ ਤੋਂ ਸ਼ੇਰਨੀ ਹੈ ਉਹ ਹੁਣ ਦਲੇਰੀ ਨਾ ਵਿਖਾਈ ਨਹੀਂ ਤੇ ਸ਼ੇਰ ਦਾ ਇੱਕੋ ਪੰਜਾ ਤੈਨੂੰ ਦਿਨੇ ਤਾਰੇ ਵਿਖਾ ਦੇਗਾ ਤਾਰੇ ਤੇ ਤੈਨੂੰ ਮੈਂ ਵਿਖਾਵਾਂਗੀ ਜਿਹੜੀ ਤੇਰੀ ਆਉਣ ਵਾਲੀ ਨਸਲ ਵੀ ਯਾਦ ਰੱਖੇਗੀ ਰੁਕ ਜਾ ਵਾਲੀਏ ਅਜੇ ਪਹਿਲੇ ਕੇਸ ਮੁੱਕੇ ਨਹੀਂ ਤੇ ਦੂਜੇ ਲੈਣ ਲੱਗੀ ਹੈ ਚੱਲ ਤਾਂ ਅੰਦਰ ਆਵਾਜ਼ ਪਾਈਏ ਕਹਿ ਚਲੋ ਕਾਦਰ ਔਰ ਮਸਤੂ ਕਤਲ ਕੇਸ ਕੇ ਮੁਦਾਈ ਆਜ ਚੌਥੀ ਤਾਰੀਖ ਪਰ ਵੀ ਹਾਜ਼ਰ ਨਹੀਂ ਹੋਏ ਔਰ ਨਾ ਹੀ ਇਸ ਕੇਸ ਕੀ ਮੁਲਜ਼ਮਾ ਕੇ ਖਿਲਾਫ ਕੋਈ ਗਵਾਹ ਔਰ ਨਾ ਹੀ ਕੋਈ ਠੋਸ ਸਬੂਤ ਮਿਲ ਸਕਾ ਹੈ ਲਿਹਾਜ਼ਾ ਅਦਾਲਤ ਆਪਣਾ ਦਾਇਰਾ ਇਖਤਿਆਰ ਇਸਤੇਮਾਲ ਕਰਤੇ ਹੋਏ ਬਾਲੀ ਵਲ ਚਾਨਨ ਕੋ ਇਸ ਕੇਸ ਸੇ ਬਾਇਜ਼ਤ ਤੌਰ ਪਰ ਬਰੀ ਕਰਤੀ ਹੈ ਤੁਹਾਨੂੰ ਪਿੰਡ ਪਹੁੰਚਾਉਣਾ ਮੇਰਾ ਫਰਜ਼ ਤੁਸੀਂ ਬਾਲੀ ਦੇ ਹੱਥਾਂ ਵਿੱਚ ਹੱਥ ਕੜੀ ਲਾ ਕੇ ਜਿਹੜਾ ਫਰਜ਼ ਪੂਰਾ ਕਰ ਲਿਆ ਉਹੀ ਬਹੁਤ ਹੈ ਡਿਪਟੀ ਸਾਹਿਬ ਜਾਨੀ ਜਾਨੀ ਦੀ ਜਾਨ ਲੈਣੀ ਜੇ ਡਿਪਟੀ ਸਾਹਿਬ ਨਾ ਹੀ ਅਸਾਂ ਕਾਨੂੰਨ ਦਾ ਹੁਕਮ ਮੰਨਣਾ ਜੇ ਤੇ ਨਾ ਹੀ ਰਿਸ਼ਤੇਦਾਰੀ ਦਾ ਰੋਪ ਸਹਿਣਾ ਜੇ ਚੱਲ ਆ ਭੈਣ ਬਾਲੀਏ ਦਿਲ ਤੇ ਕਰਦਾ ਤੇਰੀ ਸਾਰੀ ਦੁਸ਼ਮਣੀ ਦਾ ਭਾਰ ਆਪਣੇ ਮੋਢਿਆਂ ਤੇ ਚੁੱਕ ਲਵਾਂ ਮੰਗ ਜੀਵੇ ਭਰਾ ਦੀ ਬਰੀ ਹੋਵੇ ਉਹਨੂੰ ਮੈਂ ਸਲਾਮੀ ਨਾ ਦੇਵਾਂ
फिर कीमें हो सकता है ते चेड़े प्राले तू खुशियां दे पंगड़े पाल लगा बदबख्ता परी छेती उदी लाश देखेगा ते छाती पिट पिट के वेर पाएगा ओ जीवा जीवे तेरा दुश्मना दी पीवे मैं चावा बालिए ते तेरी जवानी दी पन मोड़िया ते चुके एथो टूर पावा पर नहीं मैं वैर नहीं भी आना चाहता मैं तेरे नाल दो कलमे पढ़ा के तेनू अपनी रन बनाना चाहना वा बकवास बंद कर बेगरता मैं पता से वैद का मैदान जरूर लगेगा पर साडा खून इना सस्ता नहीं कि था था धरती से ढुलदा होया खानदान की बर्बादी बन के कचहरी दिया कंधा से लिखा जाए मैं तंग कानून शिकनी मन मर्जी नहीं करन देंगा जाओ अपने अपने घर ही तुर जाओ नहीं तो मैं मजबूर ना कर देना कि मैं ताडे खिलाफ कोई एक्शन लवा जाओ तुसी भी जाओ तुर जाओ पता नहीं साढ़े लोगों का सब दुश्मनी तो मगरूरियत क्यों नहीं जाती बालिए वैर मुक सकता है पर खून का रिश्ता नहीं मुक सकता ना करके फूफी का मान ना तोड़ तू मेरे बुजुर्ग है फूफी तेरा इतना मेरे ते लेचे पर चेड़े इंतकाम की अग ने मेरा घर साड़िया है ओदी तोड़ मैं सिर च पा के तेरिया के जनाजे ते चुका सकनी हां पर टोली च नहीं बैठ सकती एना को बालिए पैरा करा च बैठिया रहन ते प्रावा दी गैरत दा जनाजा चुका देंदिया ने तू फुफी नू इस यकीन नल हां करके थो टोर दे के तेरा वीर तेनू जहेज च वैरियां दिया लाशा दे के टोरेगा ते जिन्ना कद होवे ओ ना सिर चुकी दा जीवन जोगिया मैं रिश्ते की गंध के वैर मुकाना चाहनी हाँ ते तू तू चुप कर फुफी तू भी ते सानू मुजरिम बनाना चाहनी है उस प्यू ते फराता जिन्हां दियां कबरां फैरियां दे लहू ते दिवे मंगदियां ने नहीं बालिए जे तुहानू कुछ हो गया ते मेरी अखां में चिराग बुझ जाणगे ते मेरी उम्र दे बुझदे सा कहिंदे ने घर दे चानण च लहू दा हनेर नहीं पैना चाहिदा हनेर नहीं पैना चाहिदा पैरियां दे सां मुक जांदे हनेर भी मुक जाएगा तू ऐ समझ के तो टुर जा फुफी के बाली तेरे हुक्म दे अगे गुस्ताख हो गई बाली ने शादी करन तो इनकार कर दिता मां जी ने मैनू आप दसिया ए दा मतलब है वे कि हुन मैनू मेरा प्यार मिलन दी उम्मीद हो गई है हुन तेरे को तेरा प्यार कोई नहीं खो सकदा शानू मैं बड़ी छेती एना सोने सोने हथा ते मेहंदी लावांगा सूआ जोड़ा पवा के शगना दी सेज ते बिठावांगा ते फिर ए मेहंदी रंगे हाथ चुम के सीने नाल लावांगा बदला है, खुद दे बदला है।
ਡੁੱਬਣ ਤੋਂ ਪਹਿਲਾਂ ਮਾਜੂ ਦੀ ਲਾਸ਼ ਉਸੇ ਤਰ੍ਹਾਂ ਖੂਨ ਲੱਤ ਪੱਤ ਦੇਖਣੀ ਚਾਹਨਾ ਜਿਵੇਂ ਮੈਂ ਮਾਜੂ ਦੇ ਹੱਥੋਂ ਕਤਲ ਹੋਣ ਵਾਲੇ ਸਾਡੇ ਭਰਾ ਨੂਰੇ ਦੀ ਲਾਸ਼ ਵੇਖੀ ਸੀ। ਅੱਜ ਅਸੀਂ ਮਾਜੂ ਦੀ ਲਾਸ਼ ਨੂੰ ਲਹੂ ਨਾਲ ਗੁਸਲ ਦਿਆਂਗੇ ਬਾ, ਤੇ ਫਿਰ ਉਹਦੀ ਲਾਸ਼ ਤੈਨੂੰ ਤੇ ਕੀ ਪੂਰੇ ਸ਼ਹਿਰ ਵਿਖਾਵਾਂਗੇ। ਜਿਹੜੀ ਥਾਂ ਤੇ ਮਾਜੂ ਨੇ ਮੇਰੇ ਭਰਾ ਨੂੰ ਕਤਲ ਕੀਤਾ ਸੀ ਉਸੇ ਥਾਂ ਤੇ ਮਾਜੂ ਦੀ ਕਬਰ ਬਣਾਵਾਂਗਾ ਜਦੋਂ ਸੀਨੇ ਨਾਲ ਸੀਨਾ ਵੱਜੇਗਾ। Thank you.
सजा भी कटाए हैं ते गुनाह भी बख्शवाए हैं, पर ये साडा हिसाब बाकी है। अपना यौम हिसाब शुरू कराने तो पहला अपनी शनाख्त कराओ। ओए प्रावा सी उस नूरे दे जेनु तू अपने कोहे दे चूरा नाल मारे सी। ओए हुण तैनु अगले जहान भेजांगे ता साडे प्रतिरू नू कहण आएगा। तैनु एहो जे पट लावांगे ते फरिश्ते भी तौबा तौबा कर जाणगे। ओए जदों सीने नाल सीना वजेगा ते बड़ा मजा आएगा। माजू ए कौन लोग सन जिन्हें तेरे पे हमला कीता है? सानू उन्हां दे नां दस, कानून तेरे नाल पूरा पूरा इंसाफ करेगा। माजू ने कदे अपने सिर दा वाल नहीं किसे नू दिता, दुश्मन कीवें देवेगा। हां मां ਤੁਸੀਂ ਜੇ ਕਹਿੰਦੇ ਸੋ ਅਸੀਂ ਮਾਜੂ ਦੀ ਲਾਸ਼ ਨੂੰ ਉਹਦੇ ਲਹੂ ਨਾਲ ਖੁਸਲ ਕਰਾਵਾਂਗੇ। ਜਿੱਥੇ ਨੂਰਾ ਕਤਲ ਹੋਇਆ ਸੀ ਉੱਥੇ ਮਾਜੂ ਦੀ ਕਬਰ ਬਣਾਵਾਂਗੇ। ਜੇ ਅੱਜ ਪੁਲਿਸ ਆ ਜਾਂਦੀ ਹੈ ਬਾ ਤੇ ਫਿਰ ਮਾਜੂ ਦੇ ਨਾਲ ਉਹਦੀ ਮਾਂ ਨੂੰ ਵੀ ਦਫ਼ਨ ਕਰ ਦੇਣਾ ਸੀ। ਦਫ਼ਨ ਉਹ ਦੋਤੀਆਂ ਚੀਕਾਂ ਨਾ ਮਾਰਾ ਬਾ, ਕਬਰ ਤੇ ਮਾਜੂ ਦੀ ਬਣੀ ਜਾਣੀ ਸੀ, पर बख्शू दी जरा जिनी गलती ने उदी जिंदगी दे थोड़े सा होर बता दते ने। पक्का होए माजू नु हुण मैं आप मुकावांगा। नहीं अब्बा नहीं, इश्क मौका होर दे ले, इश्क मौका माजू मुक जाएगा, माजू मुक जाएगा जदों सीने नाल सीना बचेगा। मां दुश्मन बहुते ने ते वीर मेरा कल्ला है। और ना सुनिए जिना पुत्रा नाल मामा जी दोवे ढाल बन के रहन उना पुत्रा नु कोई नहीं मार सकदा। फिर ही लाला तू दुश्मन को बच के रहा कर, और बहुते ने ते तू कल्ला है। और दुश्मन सो भी होण ते तेरा लाला किसे कोलो नहीं डरदा। वे पुत्रा होर मतां वाली गल्लां नहीं करी दियां। बुलंदे दे पुत्र नूरे ने तेरी भैन वाल हाथ वधाया, तू उन्हूं कतल कर दिता, बस गल मुक गई। ओह बुलंदे दे पुत्र ए मिल के गल नूं देना चाहंदे ने, नाले नूरे दे सिर दे बदले मेरा सिर मंगदे ने। मां ते पुत्रा जे बुरे बुराई वाल तुल जानना ते उन्हां कोलों अपना आप बचाना चाहिदा। बुरिया कोलों डरीदा नहीं मां, उन्हां दा बी मुका देना चाहिदा। हाय वे मेरे अल्लाह, इस मुंडे नूं कदों अकल आएगी। ਡਾ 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 ਆਹਾ ਭਲਵਾਨ ਮੇਰੀ ਮੰਨ ਤੇ ਇਸ ਅਖਬਾਰ ਦਾ ਕੁਰਤਾ ਸਵਾ ਕੇ ਤੇ ਗਲ ਚ ਪਾ ਲੈ। ਇਸ ਤਰ੍ਹਾਂ ਬਾਲੀ ਦੀ ਇਹ ਤਸਵੀਰ ਹਮੇਸ਼ਾ ਤੇਰੇ ਸੀਨੇ ਨਾਲ ਲੱਗ ਕੇ ਰਹੇਗੀ। ਔਰ ਰਾਜੂ ਮਜੂ ਬੜੀ ਛੇਤੀ ਬਾਲੀ ਨੂੰ ਸੱਚੇ ਲਪੜੇ ਸੀਨੇ ਨਾਲ ਲਾਏਗਾ। ਭਲਵਾਨ ਮੇਰੀ ਤੇ ਇਸ਼ਕ ਤੋਂ ਬਾਅਦ ਆ ਜਾ, ਇਸ਼ਕ ਬੜੀ ਨਾਮ ਮੁਰਾਦ ਚੀਜ਼ ਹੈ। ਇਹ ਬਾਦਸ਼ਾਹਾਂ ਕੋਲੋਂ ਤਖਤ ਛੁੜਾ ਦਿੰਦਾ ਤੇ ਗਲੀਆਂ ਚ ਝਾੜੂ ਫੜਵਾ ਦਿੰਦਾ, ਕੰਨ ਪੜਵਾ ਦਿੰਦਾ, ਸਿਰ ਲਵਾ ਦਿੰਦਾ ਤੇ ਬੰਦੂਕ ਛੁਡਾ ਕੇ ਹਾਥੀ ਚ ਵੰਜਲੀ ਫੜਾ ਦਿੰਦਾ। Thank you.
मैं तेरे नहीं मरन देंगा, मैं तेरे नहीं मरन देंगा बालिये। ओए ओए पुलवान, ओए ओशकार, ओए मैं राजू हूँ, मैं बाली नहीं, ओए ओशकार। माफ करी पुलवान, मैं तेरे शरीफ आदमी समझने से तू तो बड़ा लूज करैक्टर है। माफ करी यार, ओए बाली मेरे खाबा छा गए सी। तेरे ओन लग पहले पुठे सीधे खाब। ते मैनू लगदा तेरे को डर, मैं कल तो अपने घर सौवांगा। ओ पालिए, समझ के सारा माल डंगर हिट के ले जा। पेशे दुश्मना दी दहशत तो घबरा के पनाह लेना है तो फिर उठे खड़े खलोते दुश्मना दे ना दसते। पेशे तेरे पिंड पहुंचती है दुश्मना दे कतला दिया खबरा तेरा इस्तकबाल ना करन ते बाली ना ले मेरा। ओ जे तू माजू दी पसंद ना होवे ते मैं तेरी गल ना सुना
گاٹے ہی لا دیا بکواس بند کر دے بدبختا بالیے اوہ جوان سلامت ہون تے رہنا دے ہتھ وچ بندوقاں چنگیاں نہیں لگدیاں نالے ویر نبھانا مرداں دی شان ہے عورتاں دی ریت نہیں میں نے اپنے ویر دی سانچ بنا لیا ویر نے یہ ماجو دی خواہش بھی ہے تے ویلے دی لوڑ بھی پہچان دی بانی پہلے دی آکڑی تاں تے پل کڈنا پر لگتا ہے دشمنا دی بدبختی وانگو نہیں جاندی تیری بدماشی کہ بالی کس بلا دا نہ آئے نہیں بالیے پنجاب دی ترتی دا جوانا بہادرا جے تیرے ویریاں دے سر لیا کے تیرے پیرا چ نہ سٹا تے مینو ماجو نہ آکھی ਕਿਹੜੀ ਬਲਾ ਫਿਰ ਗਈ ਹੈ ਬਲਾ ਨਹੀਂ ਮੈਨੂੰ ਕੋਈ ਚੁੜੇਲ ਲੱਗਦੀ ਹੈ ਓ ਇਹਨਾਂ ਲਾਸ਼ਾਂ ਦੀ ਨਮਾਇਸ਼ ਮੈਂ ਕੀਤੀ ਹੈ ਓ ਜਾਨੀ ਨੇ ਇੱਥੇ ਹੀ ਵੈਰ ਦਾ ਹੋਇਆ ਮੈਦਾਨ ਲਾਇਆ ਕਿ ਤੁਹਾਡੀ ਬਰਬਾਦੀ ਦਾ ਤਮਾਸ਼ਾ ਆਸਮਾਨ ਵੀ ਵੇਖੇਗਾ ਓਏ ਹਾਂ ਵੈਰ ਦੀ ਬਾਰਿਸ਼ ਦਾ ਕਤਰਾ ते ललकारे देश दे समुंदरानू ऐ गरत दे समुंदर दे कतरा भी तूफान आंदा जे बगैर तो ओए होण वाले सालिया तू एवे ही साडे नाल मथा ला लिया छोटी उम्रे सब की खुटी उंगली नहीं पाई दी जा ओए मेरी भैन नु कह दे जे अपने भरा दी जिंदगी चांदी है ते सुहाग दा सुहा जोड़ा पाके साडे डेरे ते आ जाए ਜੋ ਪਹਾੜ ਬਣ ਕੇ ਸਾਹਮਣੇ ਖਲੋ ਜਾਏ ਤੇ ਦਰਿਆ ਦੀਆਂ ਛੱਲਾਂ ਟਕਰਾ ਕੇ ਟੁੱਟ ਜਾਂਦੀਆਂ ਨੇ ਤੇ ਤੇਰੀ ਖੁਸ਼ਫਹਿਮੀ ਦੇ ਪਹਾੜ ਨੂੰ ਪਾਣੀ ਜ਼ਰੂਰ ਟੁਕੜੇ ਟੁਕੜੇ ਕਰ ਦੇਗੀ ਇਸ ਵੇਲੇ ਦਰਿਆ ਦੇ ਨਸੀਬਾ ਦਾ ਬਰੂਤ ਬਣ ਕੇ ਪਾਣੀ ਚਾ ਰਹੀ ਹੈ ਲੇਕਿਨ ਨਹੀਂ ਮੇਰਾ ਨਾ ਛੱਡ ਦੇ ਜੇ ਮਾਂ ਚੀਂ ਦੀ ਤੇ ਉਹਨੂੰ ਬੇਵਲਾਤ ਨਾ ਕਰ ਮੇਰਾ ਨਾ ਛੱਡ ਦੇ ਛੱਡ ਦੇ ਮੇਰਾ تیرے ویریاں نو مکانا ماجو دی زید دے جے تیرے ویری نہ مکا سکیا تے ماجو دی حیاتی دا مقصد نہیں رہنا نہیں رہنا ماجو دی حیاتی دا مقصد تڑپ نہ سورے دیا پترا تیری حیاتی دے ساوا دی لگا کوڑے دے منہ وچ جے کوڑا ٹل پیا ते तेरी रूह उत्ते ते जिसम लाश बन के
ایتھے ٹنگیا رہ جائے گا تے میں نہیں چاہتا کہ میرا مردار سالا کتے بلے دی خوراک بن جائے اس لئی تھوڑا جیا ہو صبر کر لے بے صبریا بھلی تیری زندگی دی ضمانت بن کے میری چولی ضرور آئے گی بھلی ضرور آئے گی جیوے پتر جی نہ آئی تو میں انہوں چک کے لیا مگا وہ اس لئی کہ میں آدھے وچوں تو پوتنے لین دی قدم کھا دی ہے ٹائم بہت ہو گیا ہے ابا ہن میں انہوں موت کا چٹکا دین لگا وا اس لئی کہ جڑی اپنے خون دی خوشبو سن کے نہیں آئی موت دی چیخ سن کے ضرور آئے گی سر دے موت دی چھاں ویکھ کے من لے بالیے ساڈے بازو وچ تقدیر تو ود زور اے اے بالی مرضی تے مار دیو ویریو نہیں تے تہاڈیاں لاشاں دیاں باٹیاں باٹیاں بالی تے کھڑاک دا ویٹ کرن گیاں او جیوا جیوے تیرا تو دشمنا دی پیوے میری ہک نہ لگ کے ویکھ تے سہی ہک چو اٹھن والا طوفان बाली बाली दिया करता है मैं सिर का साई मन के सूरा जुड़ा पाले नहीं ते तेरी इज्जत ते खून ने छात रंग ली मैं अपने साले का सिर ला के तेरे शगल पूरे कर दियागा تو کیڑا بدبخت ہے جڑا بالی دے سر دا صدقہ بن کے قربان ہونا گیا ہے ماں جی اچھا سارے نو تاڑے سارے دا کفن بنا دے گا Thank you.
ਮਾਨੂੰ ਖੈਰ ਦੀ ਖਬਰ ਸੁਣਾ ਨਹੀਂ ਤੇ ਰੱਬ ਦਾ ਸ਼ੁਕਰ ਅਦਾ ਕਰ ਕੁੜੀਏ ਤੇਰਾ ਭਰਾ ਪਹਿਲਾਂ ਮੌਤ ਨੂੰ ਵਿੱਚ ਸੀ ਹੁਣ ਜ਼ਿੰਦਗੀ ਦੇ ਸਾਏ ਵਿੱਚ ਉਹ ਖੁਸ਼ ਕੀਤਾ ਜੇ ਡਾਕਟਰ ਸਾਹਿਬ ਰੱਬ ਨੇ ਮੇਰੇ ਭਰਾ ਦੇ ਸਾਵਾਂ ਦਾ ਅਲਾਰਮ ਕੀ ਖੜਕਾਇਆ ਹੈ ਕਿ ਦੁਸ਼ਮਣਾਂ ਦੀ ਇਬਰਤਨਾਕ ਮੌਤ ਦਾ ਇਲਾਜ ਕਰ ਦਿੱਤਾ ਹੈ ਬੰਦ ਕਰਕੇ ਦੁਸ਼ਮਣਾਂ ਦੇ ਸਾਹਮਣਾ ਵਧਾ ਅਸੀਂ ਦੁਸ਼ਮਣੀ ਦੇ ਜੰਗਲ ਦੇ ਬਾਦਸ਼ਾਹਾਂ ਸਾਡਾ ਰਾਹ ਡੱਕਣ ਵਾਲਾ ਤੇ ਸਾਡਾ ਸ਼ਿਕਾਰ ਕਰਨ ਵਾਲਾ ਆਪ ਸ਼ਿਕਾਰ ਹੋ ਜਾਂਦਾ ਹੈ ਤੂੰ ਸ਼ੇਰ ਹੈ ਸ਼ੇਰ ਪਰ ਲਕੀਰਾਂ ਨੇ ਸਰਕਸ ਦਾ ਮੈਂ ਵੇਖਾਂਗਾ ਤੈਨੂੰ ਸਦਾ ਦੇ ਪਿੰਜਰੇ ਵਿੱਚੋਂ ਛੁੜਾਂਗਾ ਕੌਣ ਹੈ ਨੋਟ ਬਾਬਾ ਖਿਸ਼ਤਾ ਮਾਰਿਆ ਜਾਈ ਸਾਡਾ ਸ਼ੇਰ ਆਦਮ ਖੋਰ ਹੈ ਆਦਮ ਖੋਰ ਡਿਪਟੀ ਸਾਹਿਬ ਇਹ ਲਾਲ ਕਿਲੇ ਚ ਵੀ ਬੰਦ ਹੁੰਦਾ ਤੇ ਅਸੀਂ ਉੱਥੋਂ ਵੀ ਕੱਢ ਲੈਣਾ ਸੀ ਓਏ ਹਵਾਲਾ ਤੇ ਗੱਲ ਹੀ ਕੋਈ ਨਹੀਂ ਉਹ ਤੇਰਾ ਕਾਨੂੰਨ ਤੇ ਗਰੀਬਾਂ ਨੂੰ ਡਰਾਉਂਦਾ ਨਾ ਹੈ ਸਾਡੇ ਵਰਗਿਆਂ ਲਈ ਤੇ ਖਿਡਾਉਣਾ ਹੈ ਖਿਡਾਉਣਾ ਅੱਲਾ ਫੜ ਕਾਨੂੰਨ ਦਾ ਹੁਕਮਨਾਮਾ ਤੇ ਜੰਗਲੇ ਦਾ ਬੂਹਾ ਖੋਲ ਕਾਨੂੰਨ ਨੇ ਫੇਰ ਇੱਕ ਵਾਰੀ ਫਰਜ਼ ਦੇ ਹੱਥ ਬੰਨ ਦਿੱਤੇ ਨੇ ਹਵਾਲਦਾਰ ਯੈਸ ਸਰ ਹਵਾਲਦਾਰ ਦਾ ਬੂਹਾ ਖੋਲ ਦੇ ਓਕੇ ਸਰ ਆ ਜੀਵਾ ਜੀਵੇ ਤੇਰਾ ਆਪਣੇ ਦੁਸ਼ਮਣਾਂ ਦੀ ਪੀਵੇ ਜੀਵਾ ਸ਼ੇਰ ਓ ਜੀਵੇ ਤੇ ਯਾਰ ਤੁਹਾਡੇ ਵਰਗੇ ਹੋਣੇ ਚਾਹੀਦੇ ਸਨ ਜਿਹੜੇ ਕਾਨੂੰਨ ਦੀ ਹਿੱਕ ਤੇ ਪੈਰ ਰੱਖ ਕੇ ਓਏ ਆਜ਼ਾਦੀ ਦਾ ਪਰਵਾਨਾ ਲਿਆਏ ਨੇ ਜੀਵਾ ਆਪਣੇ ਯਾਰਾਂ ਨੂੰ ਖੁਸ਼ਾਮਦੀਦ ਕਹਿੰਦਾ ਹੈ ਓਏ ਜੀਵਾ ਪਹਿਲਵਾਨ ਜਿਸ ਯਰਾਨੇ ਦਾ ਜ਼ਮਾਨੇ ਸ਼ੋਰ ਨਾ ਭਰੇ ਓਏ ਉਹ ਕਾਹਦਾ ਯਰਾਨਾ ਨਾਲ ਤੁਰ ਕੇ ਤੇ ਵੇਖ ਅਸੀਂ ਤੇਰੀ ਰਿਹਾਈ ਦੇ ਜਸ਼ਨ ਦਾ ਕੀ ਬੰਦੋਬਸਤ ਕੀਤਾ ਹੈ ਸ਼ੋਰ ਪਿਆ
ਨਹੀਂ ਲਾਵਾਂਗੀ ਜਿਹੜਾ ਤੂੰ ਮੇਰੇ ਭਰਾ ਨੂੰ ਖੂਨ ਦੇ ਕੇ ਹੈਨੂੰ ਮੌਤ ਦੇ ਮੂੰਹ ਚ ਬਚਾ ਐਹਸਾਨ ਆਪਣੇ ਨਹੀਂ ਗੈਰ ਕਰਦੇ ਨੇ ਮੈਂ ਤੇ ਆਪਣਾ ਫਰਜ਼ ਪੂਰਾ ਕੀਤਾ ਹੈ ਇੱਕ ਫਰਜ਼ ਕਾਨੂੰਨ ਨੇ ਵੀ ਪੂਰਾ ਕਰਨਾ ਹੈ ਬਾਲੀਏ ਮੈਂ ਤੇਰੇ ਭਰਾ ਦਾ ਬਿਆਨ ਲੈਣ ਆਇਆ ਵਾਂ ਪਰ ਚੱਕ ਨਾਲ ਨਾਲ ਦੁਸ਼ਮਣੀ ਨਹੀਂ ਮੁਕਤੀ ਡਿਪਟੀ ਦੁਸ਼ਮਣ ਮੁਕਾਂ ਨਾਲ ਮੁਕਤੀ ਹੈ ਓ ਬੱਬਰ ਸ਼ੇਰਨੀ ਲੱਗੀ ਹੈ ਬਾਲੀਏ ਇਨਸਾਨੀ ਜ਼ਿੰਦਗੀਆਂ ਨਾਲ ਖੇਡਣਾ ਬਹਾਦਰੀ ਨਹੀਂ ਗੁਨਾਹ ਗੁਨਾਹ ਸਵਾਬ ਦਾ ਖਾਤਾ ਤੇਰੇ ਕੋਲ ਨਹੀਂ ਡਿਪਟੀ ਮੇਰੇ ਰੱਬ ਕੋਲ ਹੈ ਜਿਹਨੇ ਦੁਸ਼ਮਣਾਂ ਦੀ ਮੌਤ ਦੀ ਲਕੀਰ ਪਾਲੀ ਦੇ ਹੱਥ ਤੇ ਬਣਾਈ ਹੈ ਚੱਲ ਚਲਾ ਚਾ ਡਿਪਟੀ ਪਾਲੀ ਦੁਸ਼ਮਣਾਂ ਦੀਆਂ ਲਾਸ਼ਾਂ ਲੈ ਕੇ ਆਪਣੇ ਪਹੁੰਚੇਗੀ ਮਾਜੂ ਨੇ ਆਪਣਾ ਖੂਨ ਦੇ ਕੇ ਬਚਾ ਲਿਆ ਤੇ ਬਾਲੀ ਨੇ ਠਾਣੇ ਪਰਚਾ ਦੇਣ ਤੋਂ ਇਨਕਾਰ ਕਰ ਦਿੱਤਾ ਉਹਨੇ ਕਿਹਾ ਮੈਂ ਆਪਣੇ ਦੁਸ਼ਮਣਾਂ ਨੂੰ ਆਪਣੇ ਹੱਥੀ ਮੁਕਾਵਾਂਗੀ ਜੀਵਾ ਜੀਵੇ ਦੁਸ਼ਮਣਾਂ ਦੀ ਪੀਵੇ ਜੇ ਬਾਲੀ ਨੇ ਸਾਨੂੰ ਮਾਰਨ ਦਾ ਫੈਸਲਾ ਕੀਤਾ ਹੈ ਤੇ ਅਸੀਂ ਉਹਨੂੰ ਰਣ ਬਣਾਉਣ ਦਾ ਫੈਸਲਾ ਕੀਤਾ ਹੈ ਵੇਖਣਾ ਇਹ ਅਜੀਬੇ ਇਹ ਹੁਣ ਜਿੱਤ ਕਿਦੀ ਹੁੰਦੀ ਹੈ ਓਏ ਮੰਜਿਓ ਕਿਹੋ ਜਿਹੀਆਂ ਗੱਲਾਂ ਕਰਨਾ ਓਏ ਅਸੀਂ ਤੈਨੂੰ ਇਹ ਬਾਜ਼ੀ ਜਿੱਤ ਕੇ ਵਿਖਾਵਾਂਗੇ ਤੇ ਬਾਲੀ ਚ ਪੈਦਾ ਹੋਣ ਵਾਲੇ ਜੀਵੇ ਦੇ ਬੱਚਿਆਂ ਦੇ ਹਰ ਚਾਚੇ ਖਵਾਵਾਂਗੇ ਓਏ ਪਰੇ ਸਭ ਕੁਝ ਕਰਨ ਤੋਂ ਪਹਿਲਾਂ ਤੁਹਾਨੂੰ ਮਾਜੂ ਨੂੰ ਮੁਕਾਣਾ ਪਵੇਗਾ ਓ ਸ਼ੇਰ ਦੇ ਆ ਬੱਚਿਆ ਓ ਚਾਚਾ ਤੂੰ ਫਿਕਰ ਨਾ ਕਰ ਆ ਮਾਜੂ ਹੁਣ ਬੜੀ ਛੇਤੀ ਮੁਕ ਜਾਏਗਾ ਆ ਜਰਾ ਸੀਨੇ ਨਾਲ ਸੀਨਾ ਬਚ ਜਾਏਗਾ ਵੇ ਤੂੰ ਬਾਲੀ ਦੀ ਹਮਦਰਦੀ ਕਰਕੇ ਪਰੇ ਅੱਗ ਵਿੱਚ ਕਿਉਂ ਛਾਲ ਮਾਰਨਾ ਚਾਹੁੰਦਾ ਓਹੋ ਮਾਂ ਬਾਲੀ ਪਰਾਈ ਨਹੀਂ ਤੇਰੀ ਹੋਣ ਵਾਲੀ ਨੂੰਹ ਹੈ ਕਹਿ ਰਿਹਾ ਲਾਲਾ ਬਾਲੀ ਦੇ ਸਿਰ ਫਿਰੀ ਕੁੜੀ ਨੂੰ ਮੇਰੀ ਭਾਬੀ ਬਣਾਉਣ ਲੱਗੇ ਉਹ ਜਿਹੋ ਜਿਹਾ ਤੇਰਾ ਲਾਲਾ ਸਿਰ ਫਿਰਾ ਇਹੋ ਜਿਹੀ ਤੇਰੀ ਪਰਜਾਈ ਵੀ ਤਾਂ ਸਿਰ ਫਰੀ ਹੋਣੀ ਚਾਹੀਦੀ ਹੈ ਨਾ ਪਰ ਪੁੱਤੇ ਜੀ ਬਾਲੀ ਨੀ ਮੈਂ ਆਪਣੀ ਮਾਂ ਇਸ ਗੱਲ ਨੂੰ ਨਾ ਟਾਲੀ ਤੇਰੇ ਪੁੱਤਰ ਨੇ ਇਸ ਗੱਲ ਦੀ ਜ਼ਿੱਦ ਲਾ ਲਈ ਹੈ ਕਿ ਉਹ ਜ਼ਿੱਦੀ ਨੂੰ ਤੇਰੀ ਨੂੰ ਜ਼ਰੂਰ ਬਣਾਉਣਾ ਹੈ ਠੀਕ ਹੈ ਵੇ ਚੂੰ ਜੋਕਿਆ ਜੇ ਜ਼ਿੱਦ ਲਾਈ ਲਿੱਤੀ ਤੇ ਰੱਬ ਕਰੇ ਤੇਰੀ ਜ਼ਿੱਦ ਜ਼ਰੂਰ ਪੂਰੀ ਹੋਵੇ ਤੁਸੀਂ ਕੌਣ ਹੋ ਮਾਜੀ ਜਿਵੇਂ ਮਾਂ ਕਹਿ ਦਿੱਤਾ ਹੀ ਤੇ ਫਿਰ ਤੀ ਬਣ ਕੇ ਮੇਰੇ ਗਲੇ ਲੱਗ ਜਾ ਬਾਲੀਏ ਮੈਂ ਮਾਜੂ ਦੀ ਮਾਂ ਹਾਂ ਤੁਹਾਡਾ ਇਤਰਾਮ ਮੇਰੇ ਸਿਰ ਮੱਥੇ ਤੇ ਮਾਜੀ ਕੀ ਕਰਾਂ ਸ਼ਰੀਕਾ ਬੜਾ ਸੰ ਕਮਾਇਆ ਹੈ ਪਾਬਲ ਦੀ ਪੱਗ ਲਾਲ ਨਾਰੰਗੀ ਤੇ ਭਰਾ ਦਾ ਕਫਨ ਬਣਾਇਆ ਇੱਕ ਮੇਰਾ ਭਰਾ ਚਾਨੀ ਚਾਨ ਤੂੰ ਅਜ਼ੀਜ਼ ਜਿਹਨੂੰ ਮਾਜੂ ਨੇ ਲਹੂ ਦੇ ਕੇ ਬਚਾਇਆ ਤੁਸੀਂ ਮੇਰੇ ਮੌਸਮ ਦੀ ਮਾਂ ਹੁਕਮ ਕਰੋ ਪਾਲੀ ਤੁਹਾਡੀ ਕੀ ਸੇਵਾ ਕਰ ਸਕਦੀ ਹੈ ਰੱਬ ਤੇਰੀ ਹਯਾਤੀ ਕਰੇ ਧੀਏ ਮੇਰਾ ਪੁੱਤਰ ਤੈਨੂੰ ਮੇਰੀ ਨੂੰਹ ਬਣਾਉਣ ਦੀ ਜ਼ਿੱਦ ਕਰ ਬੈਠਾ ਅਹਿਸਾਨ ਦਾ ਬਦਲਾ ਕੀ ਮੰਗਿਆ ਸੁਲੀ ਕਟਾ ਦਿੱਤਾ ਮਾਜੀ ਮੈਂ ਤੁਹਾਡੇ ਪੁੱਤਰ ਦੇ ਅਹਿਸਾਨ ਦੇ ਬਦਲੇ ਚਾਂਦ ਤੇ ਦੇ ਸਕਦੀ ਹਾਂ ਪਰ ਆਪਣਾ ਇੰਤਕਾਮ ਨਹੀਂ ਭੁੱਲ ਸਕਦੀ ਇੰਤਕਾਮ ਦੀ ਨੰਗੀ ਤਲਵਾਰ ਨੂੰ ਗਲ ਚ ਪਾਉਣ ਦੇ ਖਾਬ ਨਾ ਵੇਖ ਬਾਲੀਏ ਸ਼ਹਿਰ ਅੱਗ ਵੱਡੀ ਜਾਂਦੀ ਹੈ ਤੂੰ ਮੇਰੇ ਪੁੱਤਰ ਦੀ ਭੀਕ ਤੇ ਆਪਣੇ ਵੈਰ ਦਾ ਸਾਰਾ ਪਾਰ ਰੱਖ ਕੇ ਇਸ ਯਕੀਨ ਨਾਲ ਮੇਰੀ ਕੰਡ ਪਿੱਛੇ ਆ ਜਾ ਕਿ ਮਾਜੂ ਤੈਨੂੰ ਵਿਆਹ ਤੋਂ ਪਹਿਲਾਂ ਤੇਰਾ ਵੈਰ ਵਿਆਏਗਾ ਪਾਲੀ ਨੂੰ ਬੁਜ਼ਦਲੀ ਦੇ ਬੁੱਕਲ ਚ ਬੰਦ ਨਾ ਕਰੋ ਮਾਜੀ ਤੁਸੀਂ ਮੇਰੇ ਮੌਸਮ ਦਾ ਕਾਬਾ ਓ ਨਾ ਹੋਵੇ ਮੈਂ ਮੁੜ ਕਰ ਰੋਕੇ ਕਾਫਿਰ ਬਣ ਜਾਵਾਂ ਦੁਸ਼ਮਣ ਮੁਕਾਣਾ ਮੇਰਾ ਇਮਾਨ ਹੈ ਤੇ ਮੇਰੇ ਕੋਲ ਮੇਰਾ ਇਮਾਨ ਨਾ ਖਵੋ ਨੀ ਜਿੰਨੀ ਤਿੱਖੀ ਹੈ ਓਨੀ ਸਿੱਧੀ ਵੀ ਹੈ
जे वैर नु ईमान बना लिया ही, ते पहले तू वैर व्या ले, फिर मैं पुत्र व्या लांगी। ओए दमड़ी, मैं सिर्फ अपनी जिद व्यानी ते बाली नू अपने नू जरूर बनाना। चौधरी साहब, जिवें नू रिश्ते दा कोई भी घाटा नहीं, तुसी ओनू किधरे होर व्या लो। ओए रखे थे मेरे नाल जित बयानी है, बड़ा कहता सी जीवा जीवे ते रत दुश्मना दी पीवे। नहीं बालिए नहीं, जब छाड़ किसी ने मुका ते मेरी मन के जीवे नाल व्या कर ले। बाली नू अपनी नू बनान दी हसरत अपने दिल च लेके मर जाएगा चिरागू। चिराग ने मरन तो पहला तेनू अपनी नू भी बनाना है, तेरे विचों जमन वाले बाला को सादा भी खुआना है। नहीं बालिए नहीं, ऐ चिराग आज मैं हमेशा ले बजा देंगा। हो गए।
ਆਹਾ ਬੜਾ ਅਫਸੋਸ ਹੋਇਆ ਦਮੜੀ ਤੇਰਾ ਪਿਓ ਏਸ ਦੀ ਬਿਮਾਰੀ ਨਾਲ ਮਰਿਆ ਜਾਂ ਬੰਦੂਕ ਦੀ ਗੋਲੀ ਨਾਲ ਨਹੀਂ ਜੀ ਗਿਆ ਮੇਰਾ ਖਿਆਲ ਹੈ ਦਾ ਪਿਓ ਮਿਰਗੀ ਨਾਲ ਮਰਿਆ ਰੱਬ ਨਾ ਕਰੇ ਮੇਰੇ ਅੱਬਾ ਜੀ ਨੂੰ ਕੁਛ ਹੋਵੇ ਹਾਲੀ ਤੇ ਮੈਂ ਉਹਦਾ ਵਿਆਹ ਕਰਨਾ ਹੈ ਇਹ ਯਤੀਮੀ ਦਾ ਜਨਾਜ਼ਾ ਤੁਹਾਡੇ ਅੱਬਾ ਜੀ ਦਾ ਉੱਠਿਆ ਹੈ ਜਿਹਨੂੰ ਬਾਲੀ ਦੇ ਜਾਨੀ ਨੇ ਆਪਣੇ ਇੰਤਕਾਮ ਦੇ ਲਹੂ ਦਾ ਗੁਸਲ ਕਰਾਇਆ ਹੋਏ ਪਿਓ ਪੁੱਤਰਾਂ ਦੇ ਸਿਰ ਤੇ ਛੱਤ ਹੁੰਦੀ ਹੈ ਬਾਲੀ ਨੇ ਸਾਡਾ ਸਿਰ ਨੰਗਾ ਕੀਤਾ ਮੈਂ ਉਹਦਾ ਪਿੰਡਾ ਨੰਗਾ ਕਰਕੇ ਉਹਦੇ ਜਿਸਮ ਤੇ ਮੌਤ ਦੇ ਦਾਗ ਲਾ ਦਿਆਂਗਾ ਕਿਵੇਂ ਲਾਉਗੇ ਦਾਗ ਜਾਨੀ ਮਫਰੂਰ ਹੋ ਗਿਆ ਹੈ ਤੇ ਬਾਲੀ ਨੂੰ ਪੁਲਿਸ ਫੜ ਕੇ ਲੈ ਗਈ ਹੈ ਜੀਵਾ ਜੀਵੇ ਤੇ ਰੱਬ ਦੁਸ਼ਮਣਾਂ ਦੀ ਪੀਵੇ ਉਹ ਸਾਡੇ ਪਿਓ ਦੀ ਕਾਤਲ ਜਦੋਂ ਵੀ ਜੇਲੋਂ ਬਾਹਰ ਆਏਗੀ ਮੈਂ ਉਹਨੂੰ ਮਾਰਾਂਗਾ ਨਹੀਂ ਉਹਦੇ ਨਾਲ ਵਿਆਹ ਕਰਾਂਗਾ ਇਹ ਪਹਿਲਾ ਵਿਆਹ ਹੋਵੇਗਾ ਜਿਹਦੇ ਨਿਕਾਹ ਨਹੀਂ ਹੋਵੇਗਾ ਮੈਂ ਆਪਣੇ ਸਾਹਮਣੇ ਕਿਸੇ ਐਰੇ ਗਹਿਰੇ ਨੂੰ ਕੁਝ ਨਹੀਂ ਸਮਝਦੀ ਹੁਣ ਇਹ ਬੜੇ ਖੜਾ ਕਰਦੇ ਹੋ ਤੁਸੀਂ ਹੁਣ ਸੁਣਾਓ ਸਾਡੇ ਮੁਤਲਿਕ ਤੁਹਾਡਾ ਕੀ ਖਿਆਲ ਹੈ ਸੋਹਣਿਓ ਕਹਿੰਦੇ ਨੇ ਹੁਣ ਕੀ ਖਿਆਲ ਹੈ ਤੇਰਾ ਤਾਰੋ ਨਕਲੀ ਤੇ ਜੇਲ੍ਹ ਨੂੰ ਬੜਾ ਘਰ ਬਣਾਇਆ ਹੈ ਤੂੰ ਤੇ ਪਾਗਲ ਨਾ ਬਣ ਆ ਤੈਨੂੰ ਦਿੱਤੀ ਸਭ ਨੇ ਯਾਦ ਕੀਤਾ ਦੱਸੇਗਾ ਇਸ ਜੇਲ੍ਹ ਵਿੱਚ ਤੂੰ ਰਹਿਣੀ ਹੈ ਵੈਸ਼ੀ ਆਤੇ ਜਾਂ ਤਾਰੋ ਨਕਲੀ ਨੀ ਭਰਾ ਮਰਾ ਛੁਪੇੜੋ ਦਫ਼ਤਰ ਇਸ ਲਈ ਬੁਲਾਇਆ ਬਾਲੀਏ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੂੰ ਐਡੀ ਖਤਰਨਾਕ ਮੁਜਰਮ ਕਿਵੇਂ ਬਣੀ ਹੈ ਤੇਰੇ ਨਾਲ ਐਸੀ ਕਿਹੜੀ ਵਾਰਦਾਤ ਹੋਈ ਹੈ ਜਿਹਦੀ ਵਜ੍ਹਾ ਨਾਲ ਤੂੰ ਸੱਤ ਕਤਲ ਕਰ ਦਿੱਤੇ ਨੇ ਤੂੰ ਕੋਈ ਜਵਾਬ ਨਹੀਂ ਦਿੱਤਾ ਬਾਲੀਏ ਪੂਰੀ ਪੂਰੀ ਹਮਦਰਦੀ ਬਾਲੀਏ ਉਹ ਯਾਦ ਆਇਆ ਸਾਡੀ ਜੇਲ੍ਹ ਵਿੱਚ ਇੱਕ ਐਮ ਪੀ ਏ ਕਿਸੇ ਕੇਸ ਵਿੱਚ ਆਇਆ
मैं उदे नाल तेरी रिहाई की गल करांगा। हो सकता है वो मेरी गल मान लवे। तू हुण जा सकनी। गुड मॉर्निंग सर। गुड मॉर्निंग सर। तुसी मक्खन खा रहे हो ते ओ भी बाजार दा? ते तू सानू कार दा खवा दे? सर मैं ते कार दी मलाई खा खा के अफर गया वा। हुण मैं तुहानू भी कार दी मलाई खवाना चाहना ते ओ भी एकदम खालिस। मेरा मतलब समझ गए हो ना सर? ते फिर ठीक है, मलाई असी खावांगे ते तरक्की तेरी होएगी। थैंक यू सर। सर मैनू वड्डा फुल लगना चाहिए वड्डा। मलाई लेके मैं अजी राती ताड़े कमरे च आवांगा। एहो जी थिंदी मलाई खावांगा, एहो जी थिंदी के आपे तिलक जाओगे जे मजा ना आवे ते पुल वापस। जेल दी तन्हाई मलाई खाके दूर हो सकती है डिप्टी। फ्रेश हो जावांगे फ्रेश। मजलूम औरत जिदा जिक्र मैं ताड़े नाल कीता सी, एदी कहानी तुसी आप एदी जुबानी सुन लो। मैनू उम्मीद है कि एदा कम हो जाएगा। बाली तेरा ना है? डिप्टी ने तेरी सिफारिश कीती है कि तू एक मजलूम औरत है, तेरी सजा माफ करवाई जाए। पर पहला तू ये दस, तेरे नाल ऐसा केड़ा हादसा होया है जिन्हें तनु कातिल बना होता है? कातिल मैनू मेरे अपने इस मुआशरे ने बनाया है। ते जब तक दुश्मन न खत्म कर लवा मैं चैन नाल नहीं बैठांगी, नहीं बैठांगी। तू वाकई बड़ी मजलूम है, तेरे नाल बड़ा जुल्म हुआ है, पर तू फिक्र न कर, मैं बड़ी छेती तेनू बड़ी करा देंगा। मेरे को डरना, मैं तेनू सिर्फ प्यार करांगा। जलील इंसान इस लड़ाई बदनामी का सबब बन जाते हैं।
तेनू जिंदा रहने का कोई हक नहीं, कोई हक नहीं। सर, सर मैंने इस वैसी औरत को लो बचा लो, उन्हें एमपीए का कत्ल करके आई है, मैंने बचा लो सर, मैंने बचा लो, मैंने मारना चाहती है। मैं तेरे जिंदा नहीं छोड़ूंगी। जनाब मैंने कोठी बंद कर दो, कल इन अदालत पेश करो, ना जाओ इन, ना जाओ इस बाली चिट्टी नू। ये सब क्या है दीप्ति? एक औरत ने पूरे महकमे को परेशान किया हुआ है, पैसा हमारे खिलाफ लिख रहा है, सात कत्ल पहले और अब जेल में एमपीए का कत्ल करके फरार हो गई है। औरत है या बला जो तुम लोगों से पकड़ी नहीं जा रही? बड़े अफसोस और शर्म की बात है बाली, मुझे 24 घंटे के अंदर अंदर मुर्दा या जिंदा चाहिए। बाली जेली चैंपियन का कत्ल करके मफरूर हो गई, पर तुसी फिक्र ना करो, मैं बड़ी जल्दी बाली ने गिरफ्तार कर लांगा। जीवा जीवे तेरा तो दुश्मना दी पीवे, तू नुकी गिरफ्तार करना है डीएसपी, तू ते उदा पहला आशिक है और तू सारे लिस्ट चो खारिज है, उदा दूजा आशिक माजू है। माजू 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 पुलिस आ गई। साहब बादर किवें आया? बाली एमपीए नु कतल करके मफरूर हो गई है, ओदी तलाश विच आया वा, सुनया तेरे ओदे नाल बड़े तल्लुकात ने। आहो साहब बादर, माजू ते बाली दे तल्लुकात मरदे दम तक रहणगे। ते फिर तैने भी पता होना है कि बाली कित्थे छुपी होई है। बाली जिथे भी छुपी होई है साहब, ओ अपने बाकी दे दुश्मन मार के आप थाने पहुंच जाएगी। तेरिया गलां तो साबित होंदा माजू कि तू बाली नूं आप पनाह दित्ती होई है। जे तेनू शक है साहब, तो फिर माजू दा डेरा हाजरी तलाशी लै लै। तेरे लई तलाशी लाओ। साहब बाली इत्थे किते नहीं आ गई। माजू मेरी गल याद रखी, मुलजम की पुछ पनाई करने वाला साथ देने वाला भी मुलजम आंदा ही।
ਪਹਿਲਵਾਨ ਓਏ ਪੁਲਿਸ ਨੂੰ ਐਵੇਂ ਤਲਾਸ਼ੀ ਦਾ ਨਾ ਕਹਿ ਦਿਆ ਕਰ ਮੇਰੀ ਦੋ ਸਿਕਟਾਂ ਦੀ ਚਰਸ ਅੰਦਰ ਪਈ ਸੀ ਓਏ ਪਾਗਲ ਖਾਨੇ ਨੂੰ ਕੀ ਪਤਾ ਹੋਵੇ ਪਾਲੀ ਤੇ ਸਾਡੇ ਦਿੱਲੀ ਚ ਵਸਦੀ ਏ ਫੇ ਤੇਰੇ ਨਾਲ ਤੇ ਮੇਰੀ ਦੁਨੀਆ ਬਾਦੇ ਵੀਰਾ ਚਰਾਹੂ ਦੇ ਲਾਉ ਛਾਤ ਰੰਗ ਕੇ ਕਾਨੂੰਨ ਦੇ ਕਾਗਜ਼ ਵਿੱਚ ਨਾ ਲਿਖਾਂਗੀ ਤੈਨੂੰ ਕੀ ਲੋੜ ਸੀ ਨਾਲ ਤੇ ਵੈਰੀਆਂ ਦੇ ਸਿਰਾਂ ਦੀ ਪੈਣਾ ਔਰ ਤੂੰ ਲਵੇਂ ਜਾਂ ਮੈਂ ਬਾਹਰ ਲਿਖ ਪਈਏ ਔਰ ਚੀਏ ਪਿਆ ਸ਼ੇਰ ਵੀਰਾ ਜੇ ਐ ਕੱਲੇ ਤੇ ਫਿਰ ਪੁਲਸਾਂ ਸਾਡੇ ਕੋੜੇ ਦੇ ਖੁੰਬਾਂ ਦੇ ਨਿਸ਼ਾਨ ਲੱਭਦਿਆਂ ਲੱਭਦਿਆਂ ਉਹ ਆਪ ਕੋ ਆ ਚੜ ਗਿਆ ਬਾਲੀ ਗ੍ਰਿਫਤਾਰ ਹੋ ਗਈ ਹੈ ਨਹੀਂ ਮਾਂ ਜੀ ਹਾਲੇ ਤੱਕ ਉਹਦਾ ਪਤਾ ਨਹੀਂ ਲੱਗਾ ਮੈਂ ਤੇ ਬਾਲੀ ਨੂੰ ਇਸ ਘਰ ਦੀ ਨੂੰਹ ਬਣਾਉਣਾ ਚਾਹੁੰਦੀ ਸਾਂ ਪਰ ਉਹ ਚੌਧਰੀ ਚਿਰਾਗ ਨੂੰ ਕਤਲ ਕਰਨ ਤੋਂ ਬਾਅਦ ਕਾਨੂੰਨ ਦੀ ਪੱਕੀ ਮੁਜਰਮ ਬਣ ਗਈ ਹੈ ਖੈਰ ਛੱਡ ਹਾਂ ਮੈਂ ਤੇਰੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਸਾਂ ਕਰੋ ਮਾਂ ਜੀ ਤੇਰੇ ਵਾਸਤੇ ਨਾਲ ਦੇ ਪਿੰਡੇ ਇੱਕ ਰਿਸ਼ਤਾ ਆਇਆ ਹੈ ਉਹ ਕੌਣ ਨੇ ਉਹ ਇਹ ਮਾਜੀ ਦੀ ਭੈਣ ਸ਼ਾਨੋ ਮਨਸੂਰ ਜੇ ਤੂੰ ਕਵੇਂ ਤੇ ਮੈਂ ਸ਼ਾਨੋ ਦੇ ਘਰ ਉਹਦਾ ਰਿਸ਼ਤਾ ਲੈਣ ਲਈ ਜਾਵਾਂ ਜਿਵੇਂ ਤੁਹਾਡੀ ਮਰਜ਼ੀ ਮਾਂ ਜੀ ਦੇਰ ਨਾ ਲਾਓ ਛੇਤੀ ਨਾਲ ਜਾ ਕੇ ਰਿਸ਼ਤੇ ਦੀ ਗੱਲ ਪੱਕੀ ਕਰੋ ਕੁੜੀ ਬੜੀ ਚੰਗੀ ਹੈ ਮੈਂ ਤੇ ਐਵੇਂ ਸੁਣਿਆ ਹੈ ਕਿ ਤੈਨੂੰ ਤੇ ਸ਼ਾਨੋ ਨੂੰ ਇੱਕ ਦੂਜੇ ਨਾਲ ਬੜਾ ਹੀ ਪਿਆਰ ਹੈ ਮੈਨੂੰ ਇਸ ਗੱਲ ਦਾ ਇੰਤਜ਼ਾਰ ਹੈ ਤੇ ਠੀਕ ਹੈ ਤੇ ਫਿਰ ਤੇਰੀ ਮਾਂ ਵੀ ਰਿਸ਼ਤਾ ਲੈਣ ਜਾਣ ਲਈ ਤਿਆਰ ਹੈ ਪੈਨ ਹਾਜ਼ਰਾ ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ ਪਰ ਮੈਂ ਜ਼ਰਾ ਆਪਣੇ ਪੁੱਤਰ ਮਾਜੂ ਕੋਲੋਂ ਵੀ ਪੁੱਛ ਲਵਾਂ ਇਹੋ ਜਿਹੇ ਨੇਕ ਕਮਾਜ ਦੇਰ ਨਹੀਂ ਕਰੀ ਜੀ ਮਾਂ ਮਾਸੀ ਤੁਹਾਡਾ ਪੁੱਤਰ ਮਨਸੂਰ ਮੈਨੂੰ ਵੀ ਪਸੰਦ ਹੈ ਤੇ ਫਿਰ ਦੋਵੇਂ ਮਾਂ ਪੁੱਤਰ ਇਹ ਦੱਸੋ ਕਿ ਮੈਂ ਆਪਣੇ ਪੁੱਤਰ ਦੀ ਜਾਂਜ ਲੈ ਕੇ ਕਿਸ ਦਿਨ ਆਵਾਂ ਔਰ ਤੁਸੀਂ ਇਹ ਜੁਮਾ ਛੱਡ ਕੇ ਤੇ ਅਗਲੇ ਜੁਮੇ ਆ ਜਾਓ ਪਿਆਰ ਨਾਲ ਆਵਾ ਤੇਰਾ ਓ
शिकार नूं छड्ड, उधर वेख, तेरे भरा दे कातल दी पैन जा रही है। अज उस कबूतरी दा शिकार करेगा तो मन्नांगा। मैं फिर देखदा रहूं, मैं दुश्मन दी अग ठंडी कीवें करना। कुड़ी नूं वेख के इन्ना गर्म क्यों हो गए? ओ मैनूं वी ते नाल लैणा जा। ओ हो जा। फिकर ना कर पैना, ये साड़ी हवा नू नहीं पहुंच सकते। पैना, लगदा आज तेरी इज्जत तो कुर्बान होने दा वक्त आ गया है। इन्हां वैरियां दी हिक च मां बचांगा, ये तू वागे सवाल। मैदान च नहीं खड़ोईदा, दरख्त नूं जत्था पा के उहदे अज़ाब कोलों बचीदा। ते इह अज़ाब माजू दी भैण दी जवानी नूं दरेड़ ज़रूर पाएगा। ओए माजू नहीं ते ना सही, उहदा यार तुहाडे सामने गैरत दी कंध बन के खलोता होया है। मैं माजू दी इज्जत ते कर तुहाडा परछावां वी नहीं पहुंचण देंगा। तेरे जिया कीड़ियां घोड़े दे पैर थले जाके मर चलिया ने। मौत तेरी है या मेरी,
फैसला बंदूक करेगी। माफ कर दे पैरा, मैं तेरी हिफाजत नहीं कर सकिया, रब तेरी हिफाजत करेगा। जिन्निया मर्जी उड़ारियां मार लवे पर शिकारी दे जाल च नहीं बच सकती। नवी जवानी ते पुरानी दुश्मनी दा मजा ही कुछ होर है। अपने भरा दा शर भुल गया बेगैरता, जिन्हें मेरे वल मैली अख नाल तकिया सी ओ अगले जहान ही पहुंच गया सी। ਪ੍ਰਾਦੀਆਂ ਹਸਤਾ ਤੇ ਆਪਣੀਆਂ ਖਾਸ਼ਾਂ ਪੂਰੀਆਂ ਕਰਨ ਦਾ ਅੱਜ ਤੇ ਵੇਲਾ ਲੱਭਿਆ। ਖਿਰਦੇ ਫੁੱਲ ਨੂੰ ਫੀਤੀ ਫੀਤੀ ਕਰ ਦਿਆ ਨਾ। पंजे चो शिकार पछाड़ आ गया। जंगल शेरनी का कानून चलता है ते शेरनी की चोई च कोई बगैर जिंदा नहीं रह सकता। ज
ਜਿੱਥੇ ਜਿੱਥੇ ਜ਼ੁਲਮ ਸਿਰ ਚੁੱਕੇਗਾ ਉੱਥੇ ਉੱਥੇ ਬਾਲੀ ਦੀ ਕਚਹਿਰੀ ਲੱਗਦੀ ਰਹੇਗੀ। ਨਾ ਸੁਣ ਲੈਤੇ ਹੈ, ਹੱਥਾਂ ਚ ਹੱਥ ਪਾਏਗੀ ਤੇ ਰਹਿ ਜਾਏਗੀ। ਆਖਿਰ ਆਓ ਤੇ ਨਾ ਤੇ ਫਿਰ ਦੇਰ ਕਿਸ ਗੱਲ ਦੀ ਏ। ਹੇ ਕੋੜਾ ਤੇ ਕੋੜੇ ਦਾ ਮੈਦਾਨ, ਹੱਥਾਂ ਚ ਹੱਥ ਪਾਉਣ ਦਾ ਚਾਅ ਪੂਰਾ ਕਰ ਲੈ ਤੇ ਰੱਬ ਦੀ ਸਾਇਤ ਸਾਬਤ ਕਰ ਦਿਆਂਗੀ। ਜਦੋਂ ਸਮਾਨ ਔਰਤ ਨੂੰ ਵੈਸ਼ੀ ਔਰਤ ਬਣਾ ਦੇਵੇ ਤੇ ਫਿਰ ਉਹਦੇ ਖਾਤੇ ਚ ਕਿਸੇ ਲਈ ਕੋਈ ਮਾਫੀ ਨਹੀਂ। ਤੂੰ ਸਾਡੇ ਖਾਨਦਾਨ ਤੇ ਬੜਾ ਵੱਡਾ ਅਹਿਸਾਨ ਕੀਤਾ ਜਿਹਦਾ ਬਦਲਾ ਮੈਂ ਤੇ ਕੀ ਮਾਝੂ ਵੀ ਨਹੀਂ ਲਾ ਸਕਦਾ। ਨਹੀਂ ਮਾਝੀ, ਮੈਂ ਤੇ ਆਪ ਮਾਝੀ ਦੀ ਕਰਜ਼ਦਾਰ ਸਾਂ, ਮੈਂ ਕੋਈ ਅਹਿਸਾਨ ਨਹੀਂ ਕੀਤਾ। ਕਿਹੜੇ ਕਰਜ਼ੇ ਦੀ ਗੱਲ ਕਰ ਰਹੀ ਹੈ? ਉਹ ਬਗੈਰ ਸ਼ਗਨ ਸਾਡੇ ਵਿਹੜੇ ਵਾਲ ਆਈ ਹੈ ਤੇ ਇਸ ਕਰਮਾ ਵਾਲੀ ਨੇ ਤੇ ਤੇਰੀ ਭੈਣ ਦੇ ਸ਼ਗਨ ਬਚਾਏ ਨੇ ਮਾਝੂ, ਨਹੀਂ ਤੇ ਇਹ ਸ਼ਗਨਾਂ ਦੇ ਥਾਲ ਗਲੀਆਂ ਵਿੱਚ ਰੁਲਦੇ ਫਿਰਨੇ ਸਨ। ਕੀ ਕਹਿ ਰਹੀ ਹੈ ਮਾਂ, ਖੁੱਲ ਕੇ ਗੱਲ ਕਰ, ਨਾਲੇ ਰਾਜੂ ਨਜ਼ਰ ਨਹੀਂ ਆ ਰਿਹਾ। ਫਿਰ ਪੈਣਾ ਨੂੰ ਘਰੋਂ ਲੈ ਕੇ ਜਾਈਏ ਤੇ ਉਹਨਾਂ ਨੂੰ ਘਰ ਵਾਪਸ ਛੱਡ ਕੇ ਵੀ ਜਾਈਦਾ। ਪਾਣੀਆਂ ਦੁਸ਼ਮਣੀਆਂ ਤੇ ਕਰਨੀਆਂ ਲਾਪਰਵਾਹੀਆਂ, ਅੱਜ ਤੇਰੇ ਵੈਰੀਆਂ ਨੇ ਤੇਰੀ ਭੈਣ ਦੇ ਦੁਪੱਟੇ ਨੂੰ ਹੱਥ ਪਾ ਲਿਆ ਸੀ। ਇਸ ਬਾਲੀ ਵਿਚਾਰੀ ਨੇ ਤੇ ਉਹਦੀ ਇੱਜ਼ਤ ਬਚਾਈ ਹੈ। ਰਾਜੂ ਆਪਣੀ ਜ਼ਿੰਦਗੀ ਨਹੀਂ ਬਚਾ ਸਕਿਆ, ਉਹਨੂੰ ਵੈਰੀਆਂ ਨੂੰ ਮਾਰ ਦਿੱਤਾ ਹੈ। ਹੁਣ ਉਦੋਂ ਤੱਕ ਇਸ ਦੁਪੱਟੇ ਤੋਂ ਉਂਗਲੀਆਂ ਦੇ ਨਿਸ਼ਾਨ ਨਾ ਮਿਟਣ ਦੇਈ ਜਦ ਤੱਕ ਮੈਂ ਵੈਰੀਆਂ ਨੂੰ ਮਾਰ ਨਹੀਂ ਦਿੰਦਾ। ਪਾਦਰੀ
ਮੇਰੇ ਪੁੱਤਰ ਕੀ ਹੋਇਆ ਮੇਰੇ ਪੁੱਤਰ ਨੂੰ ਕੀ ਹੋਇਆ ਸੀਗਿਆ ਚੇਤੀ ਦੱਸ ਇਹਦੀ ਹਾਲਤ ਕਿਵੇਂ ਕੀਤੀ ਹੈ ਮੈਂ ਉਹਦੇ ਲਈ ਇਹੋ ਜਿਹਾ ਅਜ਼ਾਬ ਬਣਾਂਗਾ ਇਹੋ ਜਿਹਾ ਅਜ਼ਾਬ ਬਣਾਂਗਾ ਕਿ ਉਹਦੀਆਂ ਆਉਣ ਵਾਲੀਆਂ ਨਸਲਾਂ ਵੀ ਹਮੇਸ਼ਾ ਲਈ ਯਾਦ ਰੱਖਣ ਮਾਲਕ ਬਾਦਸ਼ਾਹ ਬਾਲੀ ਧੋਖੇ ਨਾ ਸਾਡੇ ਇੱਥੋਂ ਮਾਜੀ ਦੀ ਭੈਣ ਨੂੰ ਬਚਾ ਕੇ ਲੈ ਗਈ ਹੈ ਤੇ ਹੈਦਰ ਦੀਆਂ ਅੱਖਾਂ ਵੀ ਉਹਨੇ ਕੱਢ ਦਿੱਤੀਆਂ ਨੇ ਮੈਦਾਨ ਲਾ ਕੇ ਦਲੇਰੀ ਦੇ ਕਰਤੱਵ ਵਖਾਣ ਵਾਲੀਏ ਦੇਖ ਲੈ ਅੱਜ ਇਹਨਾਂ ਸ਼ੇਰਾਂ ਸਾਹਮਣੇ ਤੇਰੀ ਜਵਾਨੀ ਖੂਹ ਬਾਹਰ ਜਾ ਪਈ ਹੈ ਨੀ ਚੁੰਨੀ ਤੇ ਪਰਤੀ ਨਾਲ ਤੂੰ ਮੇਰੇ ਭਰਾ ਦੀਆਂ ਅੱਖਾਂ ਕੱਢੀਆਂ ਸਨ ਮੈਂ ਵੀ ਅੱਜ ਉੱਨੀ ਦਹਿਸ਼ਤ ਦੇ ਨਾਲ ਤੇਰੀ ਆਦਰਾ ਕਰ ਦਿਆਂਗਾ ਤੇ ਕੁੱਤਿਆਂ ਵਾਂਗੂ ਪੰਖੀ ਜਾ ਰਹੇ ਹੋ ਹਮਲਾ ਕਿਉਂ ਨਹੀਂ ਕਰਦੇ ਸ਼ੈਲੀ ਤੇ ਵੈਸ਼ੀ ਉਦੋਂ ਬਣਦੀ ਏ ਜਦੋਂ ਜ਼ਖਮੀ ਹੋ ਜਾਏ ਵੀ ਤੇਰੀ ਵੈਸ਼ੀ ਦੀ ਐਸੀ ਦੀ ਦਸੀ ਬਾਲੀ ਦੀ ਰੂਹ ਮਾਜੂ ਦੇ ਪੁੱਤ ਚ ਮਾਜੂ ਡਿੱਗੋਗੇ ਤੇ ਬਲੀ ਡਿੱਗੇਗੀ ਉਹ ਬਾਲੀ ਦੀ ਜ਼ਿੰਦਗੀ ਦੀ ਜ਼ਮਾਨਤ ਬਣਨ ਵਾਲਿਆ ਤੂੰ ਤੇ ਹਜੇ ਸਾਡੇ ਅੰਨੇ ਭਰਾ ਦਾ ਸਾਲਾ ਬਣਨਾ ਤੈਨੂੰ ਪਹਿਲਾਂ ਕਿਵੇਂ ਮਾਰ ਦਈਏ ਤੂੰ ਮੈਨੂੰ ਬੇਇੱਜ਼ਤੀ ਕਰ ਕਰਕੇ ਆਪਣੇ ਵਜੂਦ ਦਾ ਕਾਤਲ ਬਣਾ ਦਿੱਤਾ ਹੈ ਸਾਡਾ ਆਪਣੇ ਨਿਕਲ ਗਿਆ
ملکہ اینو خون دا غسل کنے دیتے کشمی دا بیدرا ماجو نے پایا مجھا ماجو کوئی موت نہیں جنو موت نہ آوے ارے میری نسل دے جنازے چکائے نے میں اودی غیرت دا جنازہ کٹ کے اودی جان کٹ لاں گا اودی ماں تے بہن نو چپ رہو اے ماں جی تجھا نے پتر خیر ہے ماجو نے بلندر پتر بخشو نو قتل کر دیتا ہے رمائی اسی دشمن دی قبر اوہ پیرش قدم دیا دیا باہر کرنا بڑی تند رکھے نو جیسی اسی قبر بھی اوہ پیرش نہ کٹی تے سن ساڑے پرادی نو معاف نہیں کرے گی بکواس بند کر دے غیرتا جے اس ویلے ماجو کر ہوندا تے اوہ دے ہتھو تاڈی موت ہونی سی موت اینا دوانو چک کے موٹیاں تے پالو اے اینا دیا چیخا ماجونی موتا پیغام بن جان گیا خبردار اور بغیر تو اے جے کسے دی بغیر تی دا پرچھاما بھی اینا تے پیا تے میں اسی حشر دے اس میدانش کٹا گے جتے ساڑے انے پرانے اور دی پیل نو سو گن چلنا ہے پرالا مرشاہ اے بجیا تیرے وجود تے نقشہ بنا کے میں ماجولی اپنی دہشت دا پتان چھٹ جلیا ماجو پتر ماجو پتر ماجو پتر اب تو انو زخمی کنے کیتا چاچا اللہ بخش ماجو پتر غضب ہو گئی تیری ماں تے پہنو دشمن چکے لے گئی نہیں اے دشمنوں اسی میری غیرت تا جنت نوات پایا میں توڑے لئے خوجی عذاب بن جانگا کہ توڑے شر ویخ کے موت بھی کم جائے گی استقبال لئی کی حشر دا میدان لایا ہے دشمن دی جنت اکھا دا تماشا تے غیرت ہتھا دا کھڑونا بن گئی ہے تیرے حسن دے لشکرے نے میرے پراز دے کھڑا نور کھولیا آج جو ہی انہ چودہ طبق راشن کرن لئی تیری انی جوانی نال کھیڑ کے تیری زندگی چھلیت با دے گا میں دیکھا تے سی میری دین کئی دینی ہوں اینا زالے مطانے کی ہوں بخائی دیتی ہے آئے کبرائی نا سواغ رات تو پہلے سارے شکر ایسے طرح ہی ہوئے نہیں میری ہک دا زور تیری از احساما دا شور جنو سینے نا سینہ بچے گا پھر بڑا مزہ آئے گا بے ات خدا دا ویر ہوندہ جے ظالموں تاریخ گواہ ہے ظلم فرعون بنیا تے موسیٰ آیا ظلم نمرود بنیا تے ابراہیم آیا ظلم مرحب بنیا تے علی آیا ظلم یزید بنیا تے حسین آیا بیجے آج تاڑے ظلم نے تاڑی بھی غیرتی دے روپ اس میدان لائی لیا ہے تے کوئی نئی گل نہیں میرا خیرتہ والا بہادر پتر تاڑے ظلم دا جواب دین ضرور آئے گا آئے گا جو
जरूर आवेगा आवेगा इंतकाम दिया बुढ़िया कानून नशा आवेगा जब तेरी थी कंजरी बन के साढ़े सामने नचेगी तेरा बुढ़ापा छिछक छिछक के मरेगा ओ साढ़े जुल्म में निशान देख के अपनी मौत आप मर जाएगा नाचने सारे हुक्म नाल ते मौत नचदी है तेरी जिंदगी दी की मजाल है कि ओ ना नचे तू नचेगी जरूर नचेगी ओए बेनकूफे तू नचेगी ते तेरी मां बचेगी ना ते नचेगी ते तेरी मां दी लाश खून च लथ पथ नचेगी देखना चाहनी है Attention! मौत दा मैनू डर नहीं कोई आ गई है ते बचना नहीं बचना नहीं कन खोल के सुन लो मेरी मर जाना पर नचना नहीं मौत दा मैनू डर नहीं कोई आ गई है ते बचना नहीं कन खोल के सुन लो मेरी मर जाना पर नचना नहीं Thank you.
ਤੇਰਾ ਸ਼ਹਿਰ ਦੇ ਮੈਦਾਨ ਵਿੱਚ ਅੱਗ ਦੇ ਗੋਲੇ ਤੇ ਮੌਤ ਦੀਆਂ ਗੋਲੀਆਂ ਆ ਮੌਜੂਦਾ ਇਰਾਦਾ ਨਹੀਂ ਬਦਲ ਸਕੀਆਂ। ਅੱਜ ਮੈਂ ਆਪਣੀ ਜੰਨਤ ਤੇ ਗੈਰਤ ਦਾ ਤੁਹਾਡੇ ਕੋਲ ਖੁੱਚੇ ਬਦਲ ਲਵਾਂਗਾ ਕਿ ਜਿਦਾਂ ਚੌਂ ਵੇਖ ਕੇ ਇਸ ਧਰਤੀ ਤੇ ਪੈਦਾ ਹੋਣ ਵਾਲਾ ਸ਼ਮਰ ਵੀ ਤਾਬਾਦ ਤੋਂ ਫਿਰ ਉੱਠੇਗਾ।
ਬਾਲੀਏ ਕੰਮ ਤੇ ਵੱਡਿਆਂ ਦਾ ਸੀ ਤੇ ਵੱਡੇ ਸਿਰਾਂ ਤੇ ਨਾ ਹੋਣ ਤੇ ਨਿੱਕਿਆਂ ਨੂੰ ਵੱਡਾ ਬਣਨਾ ਪੈਂਦਾ ਆਪਣੇ ਖੂਨ ਦੀ ਮਹਿੰਦੀ ਤੇਰੇ ਹੱਥਾਂ ਤੇ ਮੈਂ ਲਾ ਦਿੱਤੀ ਏ ਭੈਣ ਬਾਲੀਏ ਮੇਰੀ ਮੌਤ ਤੇਰੇ ਵਿਆਹ ਦਾ ਸ਼ਗਨ ਏ ਭੈਣ ਬਾਲੀਏ